सृजनात्मक सिक्ख्या संसार वालों तुहाडा सारयां दा स्वागत है जी। आपां इस प्रोग्राम की 90वीं कड़ी दे विच अज शामिल हो चुके हैं ते किसी प्रोग्राम का 90 हफ्ते जारी रहना अपने आप दे विच बहुत वड्डी गल है। करोना ने सानू बहुत सारियां चुनौतियां दित्तियां पर मनुख हरेक चुनौती नूं स्वीकार के उहदे विचों नवे राह लभदा है ते उहदे विचों एक राह ये आओ गल्लां करिए दा सी जो करोना तो बाद भी हुण उस तरह बाद दस्तूर चल रहा है। ते साडे अज दे इस प्रोग्राम दे विच साडे नाल ने मैडम नीतू अरोड़ा जिन्हां नाल आपां बहुत सारियां गल्लां करनियां ने। मैडम नीतू अरोड़ा दा जिहड़ा खास फील्ड है वह मन संचालन है, शायरी भी करते ने, अध्यापन अध्यापक ने, अध्यापन के खेत्र दे विच बहुत सोहना काम कर रहे ने ते अपनी जिंदगी का बैलेंस बना के बहुत सारे खेत्रां दे विच इक्को वेले निभ रहे ने। ते इस प्लेटफार्म राही असी अजिहे लोकां नूं जिन्हां दे विच बहुत प्रति प्रतिभा है जिहड़े इस समाज नूं अपने आले दुआले नूं सोहना बनाउण लई अपना यतन कर रहे ने इस प्लेटफार्म ते उहनां लोकां नूं रूबरू कर रहे हां, उहनां लोकां नाल गल्लां करदे हां ते हर हफ्ते साडे नाल कुछ लोग इस प्रोग्राम दे विच शामिल हुंदे ने ते इस तरह इह साडा काफला आओ गल्लां करिए इस सरलेख दे तहत 90 हफ्तियां तों लगातार चल रहा है। अज दे साडे होस्ट ने मैडम रुपिंदर ते मैडम बलजिंदर कौर, ये दोवें साडे ग्रुप दे एडमिन दे तौर ते बहुत एक्टिव ने, अध्यापक दे तौर ते बहुत एक्टिव ने, दोनों दीयां रुचियां अदबी ने ते आपो अपने अदबी समर्था दे तहत अदबी खेत्र दे विच काम भी कर रही ने। सो मैं साडे मेहमान मैडम नीतू अरोड़ा ते साडे मेज़बान मैडम रुपिंदर ते बलजिंदर होरां दा बहुत बहुत स्वागत करदा ते आस करदा कि अज दी ये चर्चा बहुत खूब रहेगी क्योंकि जदों दो टेलेंटड एंकर एक होर एंकर नूं इंटरव्यू करदे ने तां फिर चारे पासे एंकर एंकर हो जांदी है ते अज आपां एंकर साडे दो ने ते एक एंकर नाल गल्लां कर रहे ने ते विशा भी एंकरिंग है तां मेरे ख्याल दे विच बहुत कुछ वधिया निकलना अज दी गल्लबात दे विचों ते मैं भी तुहाडा स्रोता रहूंगा लगातार एक घंटा इस प्रोग्राम दे विच ते उम्मीद करदा कि साडे फेसबुक ते जुड़े हुए दोस्त, सृजनात्मक सिक्ख्या संसार ग्रुप दे विच जुड़े हुए दोस्त भी लगातार साडे नाल जुड़नगे ते इस प्रोग्राम नूं सुणनगे ताकि असीं अपनी सिक्ख्या दे विच मन संचालन एंकरिंग दा जो महत्व है उहदे बारे समझ सकीए ते अपने बच्चों ये जिहड़े जिंदगी दे नवें फील्ड ने इन्हां दे नाल जोड़ सकीए क्योंकि आने वाला समा जिन्ना कु चुनौतियां भरपूर है उहदे विच जिन्ने टैलेंट बच्चों के अंदर होणगे उन्ने ही वह बच्चे बहुत कामयाब होणगे। इस करके अज दे विषय का बहुत वड्डा महत्व है ते मैं उम्मीद करना कि साडी गलबात बहुत लाहेवंद रहेगी। इस आस नाल एक बार फिर मैडम नीतू का, मैडम रुपिंदर का ते बलजिंदर का बहुत बहुत स्वागत करदा ते अगली कार्रवाई लई माइक इन्हां नूं हैंड ओवर करदा। मैडम रुपिंदर जी बहुत बहुत धन्यवाद सर, थैंक यू सो मच ते इन्ने सोहने शब्दों नाल साडी शुरुआत करन लई, इहदे नाल ही साडा हौसला जिहड़ा है होर वध गया। मैं सृजनात्मक सिक्ख्या संसार दे इस 90वें लाइव प्रोग्राम विच आप सब जी दा निघा स्वागत करदी हाँ। इस प्रोग्राम दे नाल जुड़े हुए सारे ही दोस्तां दा जी आयां आखदी हाँ ते नाल ही उम्मीद करदी हाँ कि इस प्रोग्राम दे दौरान तुसीं अपने बहुमुल्ले विचार साढ़े लाइव प्रोग्राम दे दौरान जरूर सांझे करोगे ते जेकर इस दौरान तुहाडे मन विच कोई सवाल आउंदा है जदों असीं गल्लबात करदे हाँ ते बहुत सारे सवाल साढ़े अंदर उमड़ पैंदे हन। सो जेकर तुहाडे मन विच कोई भी अजिहा सवाल आवे तां प्लीज़ वह जरूर साडे नाल शेयर करियो ते असीं कोशिश करांगे कि आए हुए मेहमान दे नाल तुहाडा सवाल जिहड़ा उत्थों तक पहुँचाइए। सब तों पहला मैं जिन्हां नूं अज बुलाया है जिहड़े अज साडे खास मेहमान ने उन्हां दी शख्सियत इंज दी है कि जदों मैं उन्हां नूं देखदी हाँ जां सुनदी हाँ ते मैनूं उन्हां दे चेहरे ते उन्हां दीआं गल्लां च हमेशा बहुत मासूमियत, बच्चियां वाली मासूमियत जिहड़ी आ हमेशा नज़र आई है। मतलब जदों उन्हां नूं मैं सुनदी हाँ जां देखदी हाँ तां लाइनां गीत दीआं जिहड़ियां मैनूं लगदियां कि उन्हां ते ढुकदियां होणगियां
ਸਭ ਤੋਂ ਸੋਹਣੀ ਹੁੰਦੀ ਹੈ ਮਾਸੂਮੀਅਤ, ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ, ਜਿਨ੍ਹਾਂ ਨੂੰ ਤੱਕੀਏ ਤਾਂ ਤੱਕਦੇ ਰਹਿ ਜਾਈਏ, ਦੁਨੀਆ ਤੇ ਕੁਝ ਖਾਸ ਹੀ ਚਿਹਰੇ ਹੁੰਦੇ ਨੇ। ਇਹ ਬਹੁਤ ਹੀ ਖਾਸ ਚਿਹਰਾ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ, ਇਹ ਸਾਡੇ ਬਹੁਤ ਹੀ ਮਿਹਨਤੀ ਅਧਿਆਪਕਾਂ ਦੇ ਨਾਲ ਨਾਲ ਬਹੁਤ ਹੀ ਪਿਆਰੇ ਪਿਆਰੇ ਨੇ, ਹਰਮਨ ਪਿਆਰੇ, ਬਹੁਤ ਹੀ ਹਰਮਨ ਪਿਆਰੇ ਹੋਸਟ ਹਨ ਰੰਗ FM ਦੇ। ਬਹੁਤ ਵਧੀਆ ਤਰ੍ਹਾਂ ਇਸ ਪ੍ਰੋਗਰਾਮ ਦਾ ਸੰਚਾਲਨ ਇਹ ਕਰ ਰਹੇ ਹਨ, ਇਹਨਾਂ ਨੂੰ ਸਭ ਜਾਣਦੇ ਹਨ। ਤੇ ਇਹ ਕਰੋਨਾ ਦੌਰਾਨ ਨੰਨੇ ਉਸਤਾਦ ਪ੍ਰੋਗਰਾਮ ਵਿੱਚ ਇਹਨਾਂ ਦੀਆਂ ਬੁਝਾਰਤਾਂ ਦੇਖਣ ਵਾਲੀਆਂ ਸੀ। ਬਹੁਤ ਹੀ ਮਜ਼ੇਦਾਰ ਤਰੀਕੇ ਨਾਲ ਗੱਲਬਾਤ ਕਰਨ ਦਾ ਤਰੀਕਾ, ਸਟੇਜ ਨੂੰ ਸੰਭਾਲਣ ਦਾ ਤਰੀਕਾ, ਮਤਲਬ ਹਰ ਗੁਣ ਪਰਮਾਤਮਾ ਨੇ ਇਹਨਾਂ 'ਚ ਦਿੱਤੇ ਆ, ਤੇ ਖਾਸ ਤੌਰ ਤੇ ਮਿਠਾਸ ਤੇ ਨਿਮਰਤਾ। ਤੋ ਆਓ ਇਸ ਖਾਸ ਚਿਹਰੇ ਦਾ ਸਵਾਗਤ ਕਰਦੀ ਹਾਂ। ਸਾਡੇ ਰੂਬਰੂ ਹੋਣ ਜਾ ਰਹੇ ਹਨ ਮੈਡਮ ਨੀਤੂ ਅਰੋੜਾ ਜੀ, ਜੋ ਫਾਜ਼ਿਲਕਾ ਤੋਂ ਹਨ। ਸੋ ਤੁਹਾਡਾ ਨਿੱਘਾ ਸਵਾਗਤ ਹੈ ਮੈਡਮ ਨੀਤੂ ਅਰੋੜਾ ਜੀ। ਸਤਿ ਸ਼੍ਰੀ ਅਕਾਲ ਪਿਆਰੀ ਭੈਣ ਡਾਕਟਰ ਦੀਪ ਔਰ ਪੂਰੀ ਸਮੁੱਚੀ ਸਿਰਜਣਾਤਮਕ ਸਿੱਖਿਆ ਸੰਸਾਰ ਦੀ ਪੂਰੀ ਟੀਮ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ, ਔਰ ਮੇਰੇ ਸਾਰੇ ਦੋਸਤ ਜੋ ਦੇਖ ਰਹੇ ਹਨ, ਜੋ ਮੈਨੂੰ ਸੁਣ ਰਹੇ ਹਨ, ਪੁੱਜੇ ਹਨ, ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਆਪ ਜੀ ਨੇ ਸਮਾਂ ਕੱਢਿਆ। ਔਰ ਮੈਮ ਤੁਸੀਂ ਬਹੁਤ ਤਾਰੀਫ ਕੀਤੀ ਹੀ, ਮੈਨੂੰ ਲੱਗਦਾ ਹੈ ਕਿ ਇਸ ਕਾਬਿਲ ਮੈਂ ਇੰਨੀ ਜ਼ਿਆਦਾ ਨਹੀਂ, ਲੇਕਿਨ ਬਹੁਤ ਧੰਨਵਾਦੀ ਹਾਂ ਜੀ ਕਿ ਆਪ ਜੀ ਮੇਰੇ ਬਾਰੇ ਇਸ ਤਰ੍ਹਾਂ ਦੇ ਖਿਆਲ ਰੱਖਦੇ ਹੋ। ਸੋ ਸਭ ਦਾ ਧੰਨਵਾਦ ਜੀ। ਹਾਂਜੀ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਕਿ ਖਾਸ ਦੀ ਖਾਸੀਅਤ ਇਹ ਹੁੰਦੀ ਹੈ ਕਿ ਆਪਣੇ ਆਪ ਨੂੰ ਖਾਸ ਨਹੀਂ ਕਹਿੰਦਾ, ਜੋ ਖਾਸ ਹੁੰਦਾ ਹੈ ਉਹਦੇ ਮੂੰਹ ਕਦੀ ਨਹੀਂ ਨਿਕਲਦਾ ਕਿ ਮੈਂ ਖਾਸ ਹਾਂ। ਦੁਨੀਆ ਕਹਿੰਦੀ ਹੈ ਕਿ ਉਹ ਖਾਸ ਹੈ, ਤੇ ਮੈਨੂੰ ਲੱਗਦਾ ਹੈ ਕਿ ਤੁਹਾਡੇ ਆਲੇ ਦੁਆਲੇ ਜਿੰਨੇ ਵੀ ਲੋਕ ਨੇ, ਜਿੰਨੇ ਤੁਹਾਨੂੰ ਜਾਣਦੇ ਨੇ, ਚਾਹੇ ਚਾਹੇ ਤੁਹਾਡੇ ਨਾਲ ਮਿਲਦੇ ਹਨ ਜਾਂ ਨਹੀਂ ਮਿਲਦੇ ਹਨ, ਸਭ ਦੇ ਲਈ ਤੁਸੀਂ ਬਹੁਤ ਖਾਸ ਹੋ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਸੋ ਸੰਖੇਪ ਦੇ ਵਿੱਚ ਤੁਸੀਂ ਆਪਣੇ ਬਾਰੇ ਥੋੜੀ ਜਾਣ ਪਹਿਚਾਣ ਸਾਡੇ ਨਾਲ ਕਰੋ ਜੀ। ਜ਼ਰੂਰ। ਕਹਿੰਦੇ ਕਿ ਮੈਂ ਖੋਜ ਰਹਾ ਹੂੰ ਕਬ ਸੇ ਖੁਦ ਕੋ ਖੁਦ ਵੀ, ਖੋਜ ਰਹਾ ਹੂੰ ਕਬ ਸੇ ਖੁਦ ਕੋ ਖੁਦ ਮੇ, ਮੁਝ ਕੋ ਮੁਝੀ ਮੇ ਅਕਸਰ ਮੈਂ ਨਹੀਂ ਮਿਲਤਾ। ਤਾਂ ਇਸੇ ਗੱਲ ਦੇ ਨਾਲ ਸ਼ੁਰੂਆਤ ਕਰਾਂਗੇ। ਬਹੁਤ ਲੰਬਾ ਸਮਾਂ ਮੈਨੂੰ ਪਤਾ ਹੀ ਨਹੀਂ ਸੀ ਕਿ ਮੈਂ ਕੌਣ ਹਾਂ, ਨਹੀਂ ਪਤਾ ਸੀ। ਅੱਜ ਹਾਂ ਲੋਕਡਾਊਨ ਤੋਂ ਬਾਅਦ ਪਤਾ ਚੱਲਿਆ ਕਿ ਮੈਂ ਨੀਤੂ ਅਰੋੜਾ। ਔਰ ਕਾਫੀ ਚਿਹਰੇ ਚੱਕਰ ਪੈਣੀ ਸਕੂਲ ਹੈ ਜੀ ਫਾਜ਼ਿਲਕਾ ਡਿਸਟ੍ਰਿਕਟ, ਮੈਂ ਉੱਥੇ ਸੇਵਾ ਨਿਭਾ ਰਹੀ ਹਾਂ ਮੈਮ। ਔਰ ਬਹੁਤ ਲੰਬਾ ਸਮਾਂ ਨਹੀਂ ਪਤਾ ਸੀ ਕਿ ਕੀ ਹਾਂ ਮੈਂ ਕੀ ਕਰ ਸਕਦੀ ਹਾਂ, ਮੈਨੂੰ ਕੁਛ ਨਿਸ਼ਚੈ ਨਹੀਂ ਸੀ, ਏਮ ਨਹੀਂ ਸੀ, ਕੋਈ ਟਾਰਗੇਟ ਨਹੀਂ ਸੀ, ਕੁਛ ਨਹੀਂ ਸੀ ਪਤਾ, ਬਸ ਲਾਈਫ ਚੱਲੀ ਜਾ ਰਹੀ ਸੀ। ਔਰ ਇਸ ਤੋਂ ਬਾਅਦ ਹੁਣ ਮੈਂ ਜਦੋਂ ਨਿਕਲ ਕੇ ਸਾਹਮਣੇ ਆਈ ਤਾਂ ਇੱਕ ਪੋਇਟਸ ਔਰ ਇੱਕ ਐਂਕਰ, ਇੱਕ ਹੋਸਟ, ਔਰ ਮਤਲਬ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਰਮਨ ਪਿਆਰੇ, ਮੈਨੂੰ ਨਹੀਂ ਪਤਾ ਕਿ ਮੈਨੂੰ ਕਿੰਨੇ ਜਿੰਨੇ ਜਾਣਦੇ ਹੈ, ਔਰ ਮਤਲਬ ਇਹ ਚੀਜ਼ਾਂ ਹੋਈਆਂ ਮੇਰੇ ਨਾਲ। ਬਸ ਜੀ ਇਹ ਮੇਰਾ ਛੋਟੀ ਜਿਹੀ ਇੰਟਰੋਡਕਸ਼ਨ ਹੈ। ਪਰਿਵਾਰ ਦੇ ਵਿੱਚ ਹਸਬੈਂਡ ਔਰ ਬੇਟਾ, ਇਨ ਲੋਜ ਫੈਮਿਲੀ ਬਹੁਤ ਵੱਡੀ, ਮੰਮੀ ਪਾਪਾ ਨਹੀਂ ਹੈਗੇ ਜੀ, ਔਰ ਅਸੀਂ ਚਾਰ ਭੈਣ ਭਰਾ, ਬਸ ਇਸ ਤਰ੍ਹਾਂ ਦੀ ਛੋਟੀ ਜਿਹੀ ਸੋਸਾਇਟੀ, ਇਸ ਤਰ੍ਹਾਂ ਛੋਟੇ ਜਿਹੇ ਸਮਾਜ ਦੇ ਵਿੱਚ ਮੇਰਾ ਵਿਚਰਨ ਹੋਇਆ, ਮੇਰਾ ਪਾਲਣ ਪੋਸ਼ਣ ਹੋਇਆ ਮੈਂ। ਬਹੁਤ ਬਹੁਤ ਧੰਨਵਾਦ ਮੈਮ। ਸੋ ਇਸ ਤੋਂ ਬਾਅਦ ਮੈਂ ਰਿਕੁਐਸਟ ਕਰਾਂਗੀ ਆਪਣੇ ਨਾਲ ਜੁੜੇ ਹੋਏ ਮੈਡਮ ਬਲਜਿੰਦਰ ਕੌਰ ਜੀ ਨੂੰ ਕਿ ਉਹ ਵੀ ਆਪਣਾ ਸਵਾਲ ਮੈਡਮ ਨੀਤੂ ਅਰੋੜਾ ਜੀ ਨਾਲ ਸਾਂਝਾ ਕਰਨ। ਮੈਡਮ ਬਲਜਿੰਦਰ ਕੌਰ ਜੀ। ਨੀਤੂ ਮੈਮ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਸਵਾਗਤ ਤੁਹਾਡਾ। ਧੰਨਵਾਦ ਮੈਮ, ਧੰਨਵਾਦ ਜੀ। ਮੈਮ ਅਸੀਂ ਬਹੁਤ ਦੇਰ ਤੋਂ ਤੁਹਾਨੂੰ ਰੰਗ FM ਤੇ ਦੇਖ ਰਹੇ ਹਾਂ, ਬਹੁਤ ਸੋਹਣਾ ਮੰਚ ਸੰਚਾਲਨ ਕਰਦੇ ਹੋ ਤੁਸੀਂ, ਤੇ ਮੇਰਾ ਪ੍ਰਸ਼ਨ ਇਹ ਹੈ ਕਿ ਮੰਚ ਸੰਚਾਲਨ ਦੀ ਕਲਾ ਤੁਹਾਡੇ ਚ ਕਿਵੇਂ ਪੈਦਾ ਹੋਈ? ਕੀ ਤੁਸੀਂ ਬਚਪਨ ਤੋਂ ਹੀ ਮੰਚ ਸੰਚਾਲਨ ਕਰਦੇ ਆ ਰਹੇ ਹੋ, ਜਾਂ ਤੁਸੀਂ ਟੀਚਰ ਬਣਨ ਤੋਂ ਬਾਅਦ ਸੰਚਾਲਨ ਸ਼ੁਰੂ ਕੀਤਾ, ਜਾਂ ਤੁਹਾਡਾ ਕੋਈ ਪ੍ਰੇਰਨਾ ਸਰੋਤ ਸੀਗਾ ਸੰਚਾਲਨ ਦੀ? ਜੀ ਮੈਮ ਦੱਸਣਾ ਚਾਹਾਂਗੀ ਕਿ ਜਿਵੇਂ ਮੈਂ ਪਹਿਲੇ ਵੀ ਗੱਲ ਕਰ ਚੁੱਕੀ ਹਾਂ ਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਮੈਂ ਕੌਣ ਹਾਂ। ਇੱਕ ਪਰਿਵਾਰ, ਜਿਹੜੇ ਪਰਿਵਾਰ 'ਚ ਪਾਲਣ ਪੋਸ਼ਣ ਹੋਇਆ, ਮੇਰੇ ਮਾਂ ਬਾਪ, ਮੇਰੇ ਭਾਈ ਭੈਣ, ਮੈਮ ਬੜਾ ਹੀ ਰਿਸਟ੍ਰਿਕਟਿਡ ਫੈਮਿਲੀ ਸੀ, ਜ਼ਿਆਦਾ ਸਾਨੂੰ ਪੜ੍ਹਨ ਦੀ ਅਲਾਉ ਨਹੀਂ ਸੀ ਕੀਤਾ ਗਿਆ। 10th ਪਲੱਸ 2 ਕੀਤੀ ਹੈ ਬੜੀ ਮੁਸ਼ਕਿਲ, ਉਸ ਤੋਂ ਬਾਅਦ ਸਾਰੀ ਸਟੱਡੀ ਪ੍ਰਾਈਵੇਟ ਕਰਦੀ ਰਹੀ ਮੈਂ। ਹਾਂ ਲਿਖਣ ਦਾ ਸ਼ੌਂਕ ਸੀ, ਲਿਖ ਕੇ ਇੱਕ ਪੇਜ ਤੇ ਲਿਖ ਕੇ ਉਹਨੂੰ ਪੇਜ ਨੂੰ ਫਾੜ ਕੇ ਸਿੱਟ ਦੇਣਾ, ਮਤਲਬ ਪਤਾ ਨਾ ਚੱਲੇ ਕਿ ਮੈਂ ਕੀ ਲਿਖਿਆ, ਮੇਰੇ ਮਨ 'ਚ ਕੀ ਚੱਲ ਰਿਹਾ, ਕੁਛ ਨਹੀਂ ਸੀ ਪਤਾ ਮੈਮ।
चलते चलते लाइफ इस तरह ही चल रही सी। स्कूल 2016 दे विच मैम मेरी ज्वाइनिंग है डिपार्टमेंट चे टीचिंग प्रोफेशन दे विच में आई और इत्थे ही मैं एक खुबन स्कूल है मैडम मेरा जिहड़ा इस तो पहले स्कूल सी उत्थे एक छोटा जिहा प्रोग्राम ऑर्गेनाइज किया गया। पोएम का बहुत शौक सी हाँ उत्थे पोएम नूं लैके मेरे ते बहुत मान किया जाता सी कि मैम इंस्टेंट कविता लिखते हैं मैम जो भी टॉपिक दिता जाता सी उन्हूं एक या दो मिनट दे विच मैं उन्हूं कविता रूप दे दिंदी सी। ए मेरी कला सब नूं बड़ी पसंद सी बीपीओ सर और साडे सेंटर हैड टीचर इस तरह करदे आ एक छोटा जिहा प्रोग्राम ऑर्गेनाइज किया गया जिहदे च मैं होस्ट सी। छोटा प्रोग्राम सी इस करके मैनू ज्यादा मुश्किल भी नहीं सी लग रहा कि मैनू बहुत सारे लोग डरदी बहुत सी मैं बहुत ज्यादा शाई नेचर दी कि मेरी फोटो किसी के सामने ना आ जाए कोई मैनू देख ना ले कि मैं कि है ना मतलब एक लड़की के मन च मतलब कई तरह के डर जड़े है मेरे मन च सी मैम। उत्थे एक छोटा जिहा प्रोग्राम ऑर्गेनाइज किया लेकिन फाजिलका डिस्ट्रिक्ट एजुकेशन ऑफिसर और डिस्ट्रिक्ट कोआर्डीनेटर और MLA जो उस समय मौजूदा सी तो सारे जने उत्थे प्रेजेंट सी मैं परफॉर्म करता लेकिन इस तो बाद मैं भूल गई कि ना ज्यादा नहीं सोचे इस चीज बारे। कोरोना पीरियड आया मैम और मैनू डिस्ट्रिक्ट एजुकेशन ऑफिसर फाजिलका वालों एक फोन आया कि मैम असी एक प्रोग्राम शुरू करना है नन्हे उस्ताद की तरस से जिवें नन्हे उस्ताद दे विच जिहड़े प्रोग्राम जाने रह जाते हैं वह प्रोग्राम असी अपने चैनल पर चलावांगे और असी चाहते हैं कि होस्ट जिहड़े हो तुसी होवो और मैम मेरे एक मामूली जी लड़की लई इन्ना अगे आना मैं मना कर दिता कि मैं सर देखो मैं चैनल पर आवांगी और मेरी फोटो बड़े जगह पर जाएगी लोग पता नहीं की कहेंगे इस तरह की चीज़ा मेरे मन के लेकिन उन्होंने मैं विश्वास दिलाया कि मैम इस तरह तो कुछ नहीं है मैम मैं सोसायटी को बड़ा ही नैगेटिव लैके चल रही बड़ा ही नैगेटिव कि दुनिया के सारा कुछ गलत ही है शायद इस तरह के मन मेरा बैठा हुआ सी मन के मैम मैं एक प्रोग्राम जिहड़ा हैगा डिस्ट्रिक्ट एजुकेशन ऑफिसर वालों चलाया गया एक प्रोग्राम दे विच मैं एंकर के तौर पर आ गई घर बैठ के प्रोग्राम करना होंदा सी मैनूं कोई दिक्कत नहीं सी दो मेरे प्रोग्राम उत्थे सिलेक्ट होए और नन्हे उस्ताद दे विच चले गए। इस तो बाद मेरे हसबैंड ने मैनूं कहंदे ना एक विंग्स दे दिते तो तू उड़ लै मैं तेरे मगर कुछ नहीं हुंदा तू चल लगे और मैम दो तीन साल दे विच मैनूं मैं पहचानिया कि मैं नन्हे उस्ताद प्रोग्राम जिवें पे हो गए सचमुच इंज ही के आपां स्टेज ते नहीं सी गए आपां अपने घर तों ही अपनी मन मर्जी नाल जिहड़ी जगह सानूं सही लगदी ही उत्थे बैठ के वीडियो शूट करदे ही एक वार नहीं पता नहीं किन्नी किन्नी वार उस वीडियो नूं शूट करके भेजदे ही कि आराम नाल इह चीज हो जांदी ही सानूं इह नहीं कि अहीं किहदे सामणे जदके एक जिहड़ा लाइव प्रोग्राम हुंदा वा जो चल रिहा है उहदे विच ते उस उहदे विच काफ़ी अंतर है। तो जो तुम फर्स्ट टाइम स्टेज ते गए होगे पहली बार गए होगे वो अनुभव तुहाडा किवें दा ही किवें दा महसूस होया जां तुसीं फर्स्ट टाइम जदों गए उदों तुहानूं कोई प्रॉब्लम होई जां तुसीं आराम नाल अपने जो भी परफॉर्मेंस ही दे दित्ती। मैम मतलब मुश्किल सी जदों एक सीधा लाइव शो करना सीगा डर सी मैं डरदी सी ज्यादा मैनूं मेरे च उस चीज का सी भाव सी मैं कर पावांगी लेकिन डर सी कि लोग मेरे बारे की कहेंगे या कुछ गलत ना बोलन मैनू बस आ चीजा का थोड़ा फिकर सी। जो मैनू छोटी स्टेज तो मैं शुरू किया और मैडम मैनू एप्रिसिएशन मिली मोटिवेट करने वाले बहुत जने सी जो कोई गलती होंगी सी जो कुछ प्रॉब्लम आती सी तो मेरे हसबैंड मैनू सपोर्ट करने वास्ते सी कुछ नहीं हुंदा इहो जिहे छोटे छोटे गल्लां हुंदियां रहिंदियां नूं माइंड नहीं करना मैं तेरे नाल जिथे प्रॉब्लम आती तू मैनू दस घर आके तो वह सारी शेयर करती रही। वैसे भी मेरे नाल जिन्हिया परसनैलिटीज जुड़ी है मेरिया खुद या फ्रेंड्स मेरा स्टाफ मैं सपोर्ट करने वाला मिलता गया तो मैं हौली हौली जिहड़ा है अनुभव मेरा अच्छा रहा मैडम। बहुत वधिया जी बहुत वधिया। मैम मेरा अगला प्रश्न हैगा भी मंच संचालन विच परपक्क बनन वास्ते सानू ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਾਂ ਆਪਣੇ ਸਰੋਤਿਆਂ ਨੂੰ ਜੋੜ ਕੇ ਰੱਖੀਏ ਕਿਉਂਕਿ ਇੱਕ ਮੰਚ ਸੰਚਾਲਕ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਆਪਣੇ ਜਿਹੜੇ ਸਰੋਤਿਆਂ ਨੂੰ ਆਪਣੇ ਨਾਲ ਅਟੈਚ ਕਰਕੇ ਰੱਖਣਾ ਤਾਂ ਅਸੀਂ ਕਿਹੜੀ ਉਹਦੇ ਲਈ ਮੰਚ ਸੰਚਾਲਕ ਵਿੱਚ ਕਿਹੜੀਆਂ ਕਿਹੜੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਤੁਹਾਡੇ ਹਿਸਾਬ ਨਾਲ। ਬਹੁਤ ਜ਼ਰੂਰੀ ਕੁਐਸਚਨ ਹੈ ਅੱਜ ਤੱਕ ਕਿਉਂਕਿ ਸਾਡਾ ਵਿਸ਼ਾ ਹੀ ਮੰਚ ਸੰਚਾਲਨ ਹੈ
मंच संचालन दे लई क्वालिटीज जड़ियां चाहिदियां, चाहे वो एक लेडीज जड़ा एंकर है या फिर एक जेंट्स एंकर है, कोई भी एंकर है, ओदे च सब तो पहला कॉन्फिडेंस जड़ा है, कॉन्फिडेंस ओदी गल्लां दे विच छलकना चाहिदा है मैडम, कि ए ना होए कि अपना स्टेज ते जांदे ही सानू सब कुछ भूल जाए। कॉन्फिडेंस जड़ा है, स्माइलिंग फेस सेकंड नंबर, स्माइलिंग फेस। कई बार मैम स्टेज ते हुंदे आ कई कुछ अजिहियां गल्लां हो जांदियां ने जिहड़ियां सानू भी अच्छियां नहीं लगदियां, कि असीं उहनां नाल लड़ पांगे, माइक ते ही उच्ची सारी बोलन लग पांगे, नहीं इस तरह नहीं हुंदा। स्माइलिंग फेस रखनी और एक पावर स्टार्ट देनी चीज नूं। अगर जदों असीं कहिंदे ने फर्स्ट थिंग इज वेल दैट एंड्स वेल, ਤਾਂ ਜਦੋਂ ਅਸੀਂ ਪਹਿਲੀ ਚੀਜ਼ ਨੂੰ ਹੀ ਗੁੱਡ ਸਟਾਰਟ ਦਿੰਦੇ ਹਾਂ ਤਾਂ ਵੀ ਕੋਨਫੀਡੈਂਸ ਸਾਡਾ ਜਿਹੜਾ ਬਿਲਡ ਹੋਣਾ ਸ਼ੁਰੂ ਹੋ ਜਾਂਦਾ। ਔਰ ਅਗਲੀ ਚੀਜ਼ ਹੈ ਆਡੀਅੰਸ ਨੂੰ ਇਨਵੋਲਵ ਕਰਕੇ ਰੱਖਣਾ। ਇਹ ਨਾ ਹੋਏ ਕਿ ਅਸੀਂ ਹੀ ਬੋਲੀ ਜਾਈਏ ਔਰ ਆਡੀਅੰਸ ਜਿਹੜੀ ਆ ਉਹ ਬੋਰ ਹੁੰਦੀ ਹੋਏ। ਆਡੀਅੰਸ ਨੂੰ ਅਗਰ ਆਈ ਕੰਟੈਕਟ ਹੋ ਸਕਦਾ ਤਾਂ ਦੈਟਸ ਗੁੱਡ, ਅਗਰ ਬਹੁਤ ਸਾਰੀ ਕਰਾਊਡ ਹੈ ਔਰ ਆਪਾਂ ਨਹੀਂ ਕਰ ਸਕਦੇ ਤਾਂ ਵੀ ਆਡੀਅੰਸ ਨੂੰ ਇਨਵੋਲਵ ਕੀਤਾ ਜਾ ਸਕਦਾ ਹੈ, ਕੁਛ ਕੁਐਸਚਨਸ ਕਰਕੇ ਜਾਂ ਕਿਸੇ ਤਰ੍ਹਾਂ ਦਾ ਕੋਈ ਗੇਮਸ ਖਿਲਾ ਕੇ, ਫਿਲਰ ਪਾ ਕੇ, ਇਸ ਤਰ੍ਹਾਂ ਦੀ ਚੀਜ਼ਾਂ ਹੋ ਸਕਦੀਆਂ। ਮੈਮ ਮੈਮ ਤੁਸੀਂ ਭੁੱਲ ਗਏ ਦਮਦਾਰ ਆਵਾਜ਼, ਤੁਹਾਡੀ ਆਵਾਜ਼ ਐਡੀ ਦਮਦਾਰ ਹੈ, ਤੁਸੀਂ ਜਦੋਂ ਆਏ ਹੋ ਨਾ ਉਦੋਂ ਹੀ ਪਤਾ ਲੱਗ ਗਿਆ ਵੀ ਨੀਤੂ ਮੈਮ ਆ ਗਏ। ਬਿਲਕੁਲ ਬਿਲਕੁਲ ਬਲਦੀਪ ਕੌਰ ਸੰਧੂ ਜੀ ਦਾ ਰੰਗ ਐਫ ਐਮ ਦੇ ਜਿਹੜੇ ਸੰਚਾਲਕ, ਹਾਂਜੀ, ਔਰ ਦੀਦੀ ਦੀ ਆਵਾਜ਼ ਜਿਹੜੀ ਹੈ ਖੁਦ ਬੜੀ ਮਿਸ਼ਰੀ ਵਰਗੀ ਹੈ, ਅਟਰੈਕਟ ਕਰਦੀ ਹੈ, ਫੈਸੀਨੇਟ ਹੁੰਦੇ ਹਾਂ ਅਸੀਂ ਉਹਨਾਂ ਤੋਂ। ਔਰ ਮੇਰੀ ਆਵਾਜ਼ ਵੀ ਉਹਨਾਂ ਨੇ ਸੁਣ ਕੇ, ਪਹਿਲੀ ਵਾਰ ਜਦੋਂ ਮੇਰੀ ਆਵਾਜ਼ ਸੁਣੀ ਉਹਨਾਂ ਨੇ ਮੈਨੂੰ ਝਟਕਾ ਦਿੱਤਾ ਕਿ ਨੀਤੂ ਮੈਂ ਚਾਹਾਂਗੀ ਕਿ ਤੂੰ ਮੇਰੇ ਪ੍ਰੋਗਰਾਮ ਦੀ ਐਂਕਰ ਹੋ, ਕਿਉਂਕਿ ਮੈਨੂੰ ਤੇਰੀ ਆਵਾਜ਼ ਪਸੰਦ ਹੈ, ਬਹੁਤ ਮਿੱਠੀ। ਉਹ ਮੈਨੂੰ ਕਹਿੰਦੇ ਨੇ ਕਿ ਭੋਲਾ ਬੱਚਾ ਸਾਡਾ, ਜਿਵੇਂ ਰੂਪ ਮੈਮ ਨੇ ਕਿਹਾ ਮਾਸੂਮੀਅਤ, ਉਹ ਕਹਿੰਦੇ ਸੀ ਸਾਡੀ ਨਾ ਕੁੜੀ ਹੈ ਮਾਸੂਮ ਹੈ, ਇਸ ਤਰ੍ਹਾਂ ਦੀ ਚੀਜ਼ਾਂ। ਬਿਲਕੁਲ। ਤੇ ਮੈਮ ਆਪਾਂ ਜਿਹੜਾ ਆਪਣਾ ਵਿਸ਼ਾ ਹੈ ਜੋ ਅੱਜ ਅਸੀਂ ਲਿਆ ਹੈ ਕਿ ਆਧੁਨਿਕ ਸਿੱਖਿਆ ਵਿੱਚ ਮੰਚ ਸੰਚਾਲਨ ਦੀ ਕੀ ਭੂਮਿਕਾ ਹੈ, ਉਹਦੇ ਤੇ ਆਪਾਂ ਗੱਲ ਕਰਦੇ ਹਾਂ, ਉਹਦੇ ਬਾਰੇ ਥੋੜਾ ਦੱਸੋ। ਹਾਂਜੀ ਮੈਮ, ਮੈਮ ਐਕਚੁਅਲੀ ਮੰਚ ਸੰਚਾਲਨ, ਹਰੇਕ ਟੀਚਰ ਹੀ ਮੰਚ ਸੰਚਾਲਕ ਹੈ। ਦੇਖੋ ਜਦੋਂ ਅਸੀਂ ਆਪਣੀ ਕਲਾਸ 'ਚ ਐਂਟਰ ਕਰਦੇ ਹਾਂ ਤਾਂ ਪਹਿਲਾ ਕੰਮ ਹੀ ਸਾਡਾ ਮੰਚ ਸੰਚਾਲਨ ਹੈ। ਅਸੀਂ ਬੱਚੇ ਨੂੰ ਗਾਈਡ ਕਰ ਰਹੇ ਹਾਂ, ਚਾਹੇ ਉਹ ਬੁੱਕਸ ਤੋਂ ਗਾਈਡ ਕਰ ਰਹੇ ਹਾਂ, ਪ੍ਰੋਜੈਕਟਰ ਤੋਂ ਗਾਈਡ ਕਰ ਰਹੇ ਹਾਂ, ਅਸੀਂ ਮੰਚ ਉੱਥੇ ਸੰਭਾਲ ਰਹੇ ਹਾਂ ਬੱਚੇ ਨੂੰ, ਅਸੀਂ ਹਰ ਚੀਜ਼। ਤਾਂ ਮੰਚ ਸੰਚਾਲਨ ਦੀ ਭੂਮਿਕਾ ਮੈਨੂੰ ਲੱਗਦਾ ਕਿ ਆਪਣੀ ਸਿੱਖਿਆ ਦੇ ਵਿੱਚ ਤਾਂ ਬਹੁਤ ਮਹੱਤਵ ਹੈ। ਹਰ ਚੀਜ਼ ਨੂੰ ਅਸੀਂ ਅਗਰ ਪੂਰੀ ਤਰ੍ਹਾਂ ਦੱਸ ਹੀ ਨਹੀਂ ਸਕਦੇ ਬੱਚਿਆਂ ਨੂੰ, ਆਪਣੇ ਗਾਈਡ ਨਹੀਂ ਕਰ ਸਕਦੇ, ਤਾਂ ਕਹਿਣ ਦਾ ਭਾਵ ਇਹ ਕਿ ਹਰੇਕ ਟੀਚਰ ਹੀ ਮੰਚ ਸੰਚਾਲਕ ਹੈ। ਸੋ ਇਹਦੀ ਇੰਪੋਰਟੈਂਸ ਨੂੰ ਅਸੀਂ ਅੱਖੋ ਪਰੋਖੇ ਕਰ ਹੀ ਨਹੀਂ ਸਕਦੇ। ਮੈਮ ਬਿਲਕੁਲ, ਬਹੁਤ ਵਧੀਆ। ਹਾਂਜੀ ਮੈਮ, ਮੰਚ ਸੰਚਾਲਨ ਦੀ ਜਿਹੜੀ ਜ਼ਿੰਮੇਵਾਰੀ ਹੈ ਇਹ ਸਾਨੂੰ ਕਿਸ ਉਮਰ ਵਿੱਚ ਬੱਚਿਆਂ ਨੂੰ ਦੇਣੀ ਚਾਹੀਦੀ ਹੈ? ਕੀ ਸਾਨੂੰ ਪ੍ਰਾਇਮਰੀ ਲੈਵਲ ਤੇ ਜਾਂ ਹਾਇਰ ਹਾਈ ਸਕੂਲ ਦੇ ਵਿੱਚ ਜਾਂ ਸੈਕੰਡਰੀ ਲੈਵਲ ਤੇ, ਕਿਸ ਲੈਵਲ ਤੇ ਸਾਨੂੰ ਮਤਲਬ ਬੱਚਿਆਂ ਨੂੰ ਟ੍ਰੇਨ ਕਰਨਾ ਚਾਹੀਦਾ ਮੰਚ ਸੰਚਾਲਕ ਲਈ? ਮੈਮ ਮੰਚ ਸੰਚਾਲਨ ਤਾਂ ਬੱਚੇ ਦਾ ਪ੍ਰਾਇਮਰੀ ਪੱਧਰ ਤੋਂ ਹੀ ਸ਼ੁਰੂ ਹੋ ਜਾਂਦਾ। ਕਈ ਵਾਰ ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਕਿ ਬੱਚੋ ਅੱਜ ਸਟੇਜ ਤੁਸੀਂ ਹੀ ਸੰਭਾਲੋਗੇ, ਤੁਸੀਂ ਗਾਈਡ ਕਰੋਗੇ, ਤੁਸੀਂ ਉਹਨਾਂ ਨੂੰ ਸਟੈਂਡਰਡਾਈਜ਼ ਅਟੈਂਸ਼ਨ ਲਈ ਕਮਾਂਡ ਦਿਓਗੇ। ਅਸੀਂ ਥੋੜੇ ਥੋੜੇ ਕੁਆਲਿਟੀਜ਼ ਉਹਨਾਂ ਦੇ ਵਿੱਚ ਭਰਨੀ ਸ਼ੁਰੂ ਕਰ ਦਿੰਦੇ ਹਾਂ ਛੋਟੇ ਪੱਧਰ ਤੋਂ ਹੀ, ਔਰ ਹੌਲੀ ਹੌਲੀ ਅਸੀਂ। ਮੈਡਮ ਇੱਕ ਹਰੇਕ ਬੱਚੇ ਦੇ ਵਿੱਚ ਅਲੱਗ ਅਲੱਗ ਕੁਆਲਿਟੀਜ਼ ਹੁੰਦੀ ਹੈ। ਕਈਆਂ ਨੂੰ ਇਹ ਹੁੰਦਾ ਕਿ ਉਹ ਆਪਣੇ ਟੀਚਰ ਦੀ ਐਕਟ ਕਰਦੇ ਆ, ਟੀਚਰ ਨੂੰ ਇਮੀਟੇਟ ਕਰਦੇ ਆ, ਤਾਂ ਉਹ ਟੀਚਰ ਦੀ ਇਮੀਟੇਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹ ਬਿਲਕੁਲ ਪ੍ਰੀ ਪ੍ਰਾਇਮਰੀ ਪੱਧਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਤਾਂ ਟਾਈਮ ਟੂ ਟਾਈਮ ਬੱਚੇ 'ਚ ਜਿੰਨੀ ਕੁਆਲਿਟੀਜ਼ ਇੰਕੁਲੇਟ ਕਰ ਸਕਦੇ ਹਾਂ ਅਸੀਂ ਉਹ ਪ੍ਰਾਇਮਰੀ ਤੋਂ ਸੈਕੰਡਰੀ ਤੋਂ ਉਸ ਤੋਂ ਬਾਅਦ ਐਂਡ ਸੋ ਔਨ ਚਲਦੀ ਰਹਿਣੀ ਚਾਹੀਦੀ ਹੈ। ਹਾਂਜੀ ਹਾਂਜੀ, ਬਹੁਤ ਵਧੀਆ ਮੈਮ। ਹੋਰ ਆਪਾਂ ਕੀ ਕਿਵੇਂ ਦੀਆਂ ਗਤੀਵਿਧੀਆਂ ਕਰਵਾ ਸਕਦੇ ਹਾਂ ਬੱਚੇ ਮੰਚ ਸੰਚਾਲਨ ਕਰਨ ਵਧੀਆ? ਕਿਸ ਤਰ੍ਹਾਂ ਦੀ ਗਤੀਵਿਧੀਆਂ ਕਰਵਾ ਸਕਦੇ ਹਾਂ? ਜੀ ਹਾਂਜੀ ਮੈਮ, ਮੈਮ ਬਾਲ ਸਭਾ ਹੁੰਦੀ ਹੈ ਸਾਡੇ, ਅਸੀਂ ਸਾਰੇ ਪ੍ਰਾਇਮਰੀ ਟੀਚਰ ਆ, ਬਾਲ ਸਭਾ ਹੁੰਦੀ ਹੈ। ਬਾਲ ਸਭਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ, ਚਾਹੇ ਉਹ ਡਾਂਸ ਨਾਲ ਰਿਲੇਟਡ ਹੈ, ਚਾਹੇ ਉਹ ਕੋਈ ਪੋਇਟਰੀ ਸੈਕਸ਼ਨ ਹੈ, ਹਰੇਕ ਬੱਚੇ ਦੀ ਕੁਆਲਿਟੀਜ਼ ਨੂੰ, ਚਾਹੇ ਉਹ ਸਟੱਡੀ ਦੇ ਵਿੱਚ ਹੀ ਹੈ, ਸਟੂਡੀਅਸ ਬੱਚਾ ਹੈ, ਹਰੇਕ ਤਰ੍ਹਾਂ ਦੀ ਕੁਆਲਿਟੀਜ਼ ਨੂੰ ਅਸੀਂ ਮੰਚ ਸੰਚਾਲਨ ਦੇ ਅੰਡਰ ਲੈ ਸਕਦੇ। ਕਹਿਣ ਦਾ ਭਾਵ ਇਹ ਕਿ ਬੱਚਾ ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਐਕਸੈਪਟ ਕਰ ਰਿਹਾ, ਬੱਚਾ ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਸੋਚ ਰਿਹਾ, ਅਸੀਂ ਹਰੇਕ ਚੀਜ਼ ਮੰਚ ਸੰਚਾਲਨ ਦੇ ਅੰਡਰ ਆ ਜਾਂਦੀ ਹੈ ਮੈਡਮ। ਹਾਂਜੀ ਹਾਂਜੀ, ਬਹੁਤ ਵਧੀਆ। ਇਹ ਤੇ ਹੈ ਕਿ ਬੱਚਾ ਸ਼ੁਰੂ ਤੋਂ ਹੀ ਸਿੱਖਦਾ ਹੈ, ਬਟ ਮੰਚ ਸੰਚਾਲਨ ਕੋਈ ਸੌਖਾ ਕੰਮ ਨਹੀਂ ਹੈ।
ਜਿਵੇਂ ਕਿ ਅਸੀਂ ਆਮ ਹੀ ਦੇਖਦੇ ਹਾਂ ਕਿ ਸਕੂਲਾਂ ਦੇ ਵਿੱਚ ਜਦੋਂ ਫੰਕਸ਼ਨ ਹੁੰਦੇ ਆ, ਤਕਰੀਬਨ ਹੀ ਮੈਂ ਤੇ ਹਮੇਸ਼ਾ ਨੋਟ ਕੀਤਾ ਹੈ, ਕਾਲਜ ਟਾਈਮ 'ਚ ਚਲੋ ਠੀਕ ਹੈ, ਬਟ ਸਕੂਲ ਟਾਈਮ ਤੱਕ ਹਮੇਸ਼ਾ ਜੋ ਪ੍ਰੋਗਰਾਮ ਚੱਲਦੇ ਨੇ ਉਹਨਾਂ ਵਿੱਚ ਜ਼ਿਆਦਾਤਰ ਮੰਚ ਸੰਚਾਲਨ ਅਧਿਆਪਕ ਦੁਆਰਾ ਹੀ ਕੀਤਾ ਜਾਂਦਾ ਹੈ। ਬਹੁਤ ਘੱਟ ਜਗ੍ਹਾ ਹੈ ਕਿ ਜਿੱਥੇ ਬੱਚਿਆਂ ਨੂੰ ਮੌਕਾ ਦਿੱਤਾ ਜਾਂਦਾ ਹੈ, ਜਦਕਿ ਤੁਸੀਂ ਕੀ ਸਮਝਦੇ ਹੋ ਕਿ ਇੱਥੇ ਕਮੀ ਨਹੀਂ ਹੈ ਕਿ ਅਸੀਂ ਆਪਣੇ ਬੱਚਿਆਂ 'ਤੇ ਵਿਸ਼ਵਾਸ ਨਹੀਂ ਕਰ ਪਾਉਂਦੇ, ਜਾਂ ਅਸੀਂ ਖੁਦ ਉਹਨਾਂ ਨੂੰ ਸਿਖਾ ਹੀ ਨਹੀਂ ਪਾਉਂਦੇ ਕਿ ਮੰਚ ਸੰਚਾਲਨ ਕਿਵੇਂ ਕੀਤਾ ਜਾਂਦਾ ਹੈ? ਇਹ ਕਮੀ ਕਿਉਂ ਆਉਂਦੀ ਹੈ? ਕਿਉਂ ਅਸੀਂ ਉਹਨਾਂ 'ਤੇ ਵਿਸ਼ਵਾਸ ਨਹੀਂ ਕਰ ਪਾਉਂਦੇ? ਅਤੇ ਕਿੰਨਾ ਕੁ ਜ਼ਰੂਰੀ ਹੈ ਕਿ ਇਹਨਾਂ ਬੱਚਿਆਂ ਨੂੰ ਉਦੋਂ ਕੀ ਕਿ ਉਹ ਚਲੋ ਮੈਂ ਛੋਟਿਆਂ ਦੀ ਗੱਲ ਨਹੀਂ ਕਰਦੀ, ਜਦਕਿ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਜਿਹੜੇ ਬੱਚੇ ਆ ਉਹ ਮੰਚ ਸੰਚਾਲਨ ਨਹੀਂ ਕਰਦੇ, ਤੇ ਇਹਦੀ ਵਜ੍ਹਾ ਇੱਥੇ ਗੱਲ ਕਰਨੀ ਜ਼ਰੂਰੀ ਹੈ ਕਿ ਟੀਚਰਸ 'ਚ ਫੋਬੀਆ ਹੈ। ਤੁਸੀਂ ਦੇਖੋ, ਆਪਾਂ ਤੁਸੀਂ ਮੰਚ ਸੰਚਾਲਨ ਕਰ ਰਹੇ ਹੋ, ਤੁਸੀਂ ਐਜ਼ ਅ ਹੋਸਟ ਕੰਮ ਕਰ ਰਹੇ ਹੋ, ਮੈਂ ਵੀ ਕਰ ਰਹੀ ਹਾਂ, ਬੜੇ ਮੁਸ਼ਕਿਲ ਨਾਲ ਨਿਕਲ ਕੇ ਮੈਂ ਇੱਕ ਹੋਸਟ ਦੇ ਰੂਪ ਦੇ ਵਿੱਚ ਆਈ ਹਾਂ, ਲੇਕਿਨ ਬਹੁਤ ਸਾਰੇ ਟੀਚਰਸ ਦੇ ਵਿੱਚ ਇਹ ਫੋਬੀਆ ਹੈ ਸਟੇਜ ਤੇ ਆਉਣ ਦਾ। ਅਸੀਂ ਆਪਣੇ ਸਕੂਲ ਦੇ ਵਿੱਚ ਹੀ ਦੇਖਦੇ ਹਾਂ ਕਿ ਅਗਰ ਜਦੋਂ ਮਾਈਕ ਫੜਾਉਣ ਦੀ ਗੱਲ ਹੁੰਦੀ ਹੈ ਤਾਂ ਟੀਚਰਸ ਪਿੱਛੇ ਹੋ ਜਾਂਦੇ ਕਿ ਨਹੀਂ। ਮੈਮ, ਜਦੋਂ ਸਾਡੇ 'ਚ ਸਾਨੂੰ ਪਹਿਲੇ ਖੁਦ ਦੇ ਵਿੱਚ ਇਹ ਕੁਆਲਿਟੀ ਜਿਹੜੀ ਆ ਭਰਨੀ ਪਏਗੀ ਕਿ ਸਾਨੂੰ ਇਸ ਚੀਜ਼ ਦਾ ਇੰਨਾ ਜ਼ਿਆਦਾ ਡਰ ਨਹੀਂ ਹੋਣਾ ਚਾਹੀਦਾ, ਥੋੜੀ ਪ੍ਰੈਕਟਿਸ ਚਾਹੀਦੀ ਹੈ। ਔਰ ਜੇ ਅਸੀਂ ਆਪਣੇ ਬੱਚਿਆਂ ਦੇ ਵਿੱਚ ਇਸ ਕੁਆਲਿਟੀ ਨੂੰ ਭਰਨਾ ਹੈ ਤਾਂ ਪਹਿਲੇ ਖੁਦ ਨੂੰ ਸਾਨੂੰ ਇਸ ਚੀਜ਼ ਦੇ ਵਿੱਚ ਕਾਮਯਾਬ ਹੋਣਾ ਪਏਗਾ ਮੈਮ। ਔਰ ਮੈਂ ਜ਼ਰੂਰ ਚਾਹਾਂਗੀ ਕਿ ਸਾਰੇ ਟੀਚਰਸ ਜਿਹੜੇ ਹੈ ਕੁਛ ਨਾ ਕੁਛ ਮੰਚ ਸੰਚਾਲਨ ਤਾਂ ਥੋੜਾ ਬਹੁਤਾ ਕੰਮ ਲੈਣ, ਜਿਵੇਂ ਕਿ ਅਸੀਂ ਇੱਕ ਮੈਡਮ ਸਟੇਜ ਸੰਭਾਲ ਰਹੇ ਹਾਂ, ਹੋ ਸਕਦਾ ਕਿ ਅਸੀਂ ਦੋ ਪਾਰਟਨਰ ਬਣ ਜਾਈਏ, ਇੱਕ ਬੰਦਾ ਚਲੋ ਠੀਕ ਹੈ ਉਹ ਨਹੀਂ ਜ਼ਿਆਦਾ ਪ੍ਰੋਪਰ ਕਰ ਸਕਦਾ, ਲੇਕਿਨ ਦੂਸਰਾ ਪਰਸਨ ਉਹਦੀ ਹੈਲਪ ਲਈ ਹੈ ਤਾਂ ਟੀਮ ਵਰਕ ਹੈ, ਤਾਂ ਫਿਰ ਉਹ ਆਪਣੇ ਬੱਚਿਆਂ ਦੇ ਵਿੱਚ ਵੀ ਇਹ ਚੀਜ਼ਾਂ ਨੂੰ। ਹਾਂ, ਨਹੀਂ ਮੇਰੇ ਖਿਆਲ ਨਾਲ ਕਿ ਅਧਿਆਪਕ ਨੂੰ ਆਪਣੇ ਟੀਚਰ ਨੂੰ ਸਾਥੀ ਨੂੰ ਨਾਲ ਲਾਉਣ ਦੀ ਬਜਾਏ ਆਪਣੇ ਸਕੂਲ ਦੇ ਇੱਕ ਅੱਛੇ ਵਿਦਿਆਰਥੀ ਨੂੰ ਸਟੇਜ ਤੇ ਲੈ ਕੇ ਆਉਣਾ ਚਾਹੀਦਾ ਹੈ। ਉਹ ਉਸ ਦੇ ਨਾਲ ਚਲੋ, ਜੇ ਉਹਨੂੰ ਲੱਗਦਾ ਹੈ ਕਿ ਉਹ ਇਕੱਲਾ ਨਹੀਂ ਕਰ ਸਕਦਾ ਜਾਂ ਉਹਨੂੰ ਕੋਈ ਡਰ ਹੈ, ਤਾਂ ਉੱਥੇ ਇਸ ਚੀਜ਼ ਨੂੰ ਕਾਮਯਾਬ ਕਰਨ ਲਈ, ਬੱਚਿਆਂ 'ਚ ਕੌਨਫੀਡੈਂਸ ਭਰਨ ਲਈ ਇੱਕ ਅਧਿਆਪਕ ਨੂੰ ਆਪਣੇ ਇੱਕ ਬੱਚੇ ਨੂੰ ਜ਼ਰੂਰ ਨਾਲ ਲਗਾਉਣਾ ਚਾਹੀਦਾ ਹੈ ਕਿ ਉਹ ਵੀ ਮੰਚ ਸੰਚਾਲਨ ਕਰਨ, ਤੇ ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਦੇ ਵਿੱਚ ਇਹ ਕੁਆਲਿਟੀ ਜਿਹੜੀ ਉਹ ਬਿਲਕੁਲ ਕਰੈਕਟ ਗੱਲ ਕਰ ਰਹੇ ਹਾਂ ਕਿ ਬੱਚੇ ਨੂੰ ਆਪਾਂ ਨਾਲ ਲਗਾਈਏ, ਲੇਕਿਨ ਅਗਰ ਆਪਾਂ ਇੱਕ ਟੀਚਰ ਨੂੰ ਵੀ ਇੰਨਾ ਕੁ ਗਾਈਡ ਕਰ ਦਾਂਗੇ, ਆਪਾਂ ਗਾਈਡ ਨਹੀਂ ਕਰਨ ਵਾਲੇ, ਉਹ ਖੁਦ ਸਮਝਦਾਰ ਬਹੁਤ ਹੈ ਲੇਕਿਨ ਉਹ ਆ ਨਹੀਂ ਰਿਹਾ, ਇੱਕ ਟੀਚਰ ਤਾਂ ਅੱਗੇ ਮੈਡਮ ਕਈ ਹੋਰ ਬੱਚਿਆਂ ਨੂੰ ਗਾਈਡ ਕਰ ਸਕਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਟੀਚਰਸ ਵੀ ਜਿਹੜੇ ਹੈਗੇ ਆ ਉਹ ਵੀ ਅੱਗੇ ਆਉਣੇ ਚਾਹੀਦੇ, ਜਿਵੇਂ ਆਪਣੇ ਸੈਮੀਨਾਰਸ ਹੁੰਦੇ ਆ, ਵੈਸੇ ਤਾਂ ਬਹੁਤ ਕੋਸ਼ਿਸ਼ ਕਰ ਰਹੀ ਹੈ ਸਰਕਾਰ ਕਿ ਹਰੇਕ ਬਿਲਕੁਲ ਟੀਚਰ ਹੋ ਜਾਏ, ਪਰਿਪੱਕ ਹੋ ਜਾਏ। ਸੋ ਬੱਚਿਆਂ ਦੇ ਨਾਲ ਨਾਲ ਟੀਚਰਸ ਵੀ ਇਸ ਚੀਜ਼ ਦੇ ਵਿੱਚ ਪਹਿਲ ਕਦਮੀ ਕਰਨਗੇ ਤਾਂ ਬਹੁਤ ਅੱਛਾ ਰਹੇਗਾ। ਬੜੀ ਬਹੁਤ ਵਧੀਆ ਗੱਲ ਕੀਤੀ ਹੈ ਮੈਮ, ਟੀਚਰਸ ਦੇ ਇਨਵੋਲਵਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੱਕ ਟੀਚਰ ਆਪਣੀ ਝਿਜਕ ਨਹੀਂ ਕੱਢਦਾ ਨਾ, ਉਨੀ ਦੇਰ ਤੱਕ ਉਹ ਬੱਚਿਆਂ ਵਿੱਚੋਂ ਵੀ ਨਹੀਂ ਨਿਕਲ ਸਕਦੀ। ਹਾਂ, ਜੇ ਬਜਿੰਦਰ ਮੈਡਮ ਚੋਂ ਨਹੀਂ ਨਿਕਲਦੀ ਪਹਿਲਾਂ, ਫਿਰ ਚ ਹੱਲੇ ਵੀ ਹੈ, ਹੱਲੇ ਥੋੜੀ ਬਹੁਤੀ ਝਿਜਕ। ਜਿਵੇਂ ਮੇਰੇ ਹਿਸਾਬ ਨਾਲ ਤਾਂ ਨਾ ਮਾਰਨਿੰਗ ਅਸੈਂਬਲੀ ਹਰੇਕ ਟੀਚਰ ਨੂੰ ਸਵੇਰੇ ਮਤਲਬ ਆਪਣੇ ਪਰਸਨਲ ਇੱਕ ਵਾਰੀ ਹਰ ਟੀਚਰ ਦੀ ਡਿਊਟੀ ਲੱਗਣੀ ਚਾਹੀਦੀ ਹੈ ਕਿ ਮਾਰਨਿੰਗ ਅਸੈਂਬਲੀ ਜਿਹੜੀ ਆਪਣੀ ਸਵੇਰ ਦੀ ਸਲਾਈਡ ਹੁੰਦੀ ਹੈ ਜਾਂ ਸਵੇਰ ਦੇ ਸਭਾ ਜਿਹੜੀ ਹਨਾ, ਉਹ ਸਾਰੇ ਟੀਚਰਸ ਨੂੰ ਇੱਕ ਵਾਰੀ ਜ਼ਰੂਰ ਕਰਨੀ ਚਾਹੀਦੀ ਹੈ। ਉਹਦੇ ਨਾਲ ਹੀ ਕਾਫੀ ਤੁਹਾਡੀ ਹੈਜੀਟੇਸ਼ਨ ਹੈ ਜਿਹੜੀ ਉਹ ਖਤਮ ਹੁੰਦੀ ਹੈ। ਅੱਛਾ ਮੈਮ, ਨੀਤੂ ਮੈਮ, ਮੇਰਾ ਅਗਲਾ ਜਿਹੜਾ ਪ੍ਰਸ਼ਨ ਹੈ ਉਹ ਹੈਗਾ ਵੀ ਮੰਚ ਸੰਚਾਲਨ ਵਿੱਚ ਕੀ ਤੁਸੀਂ ਸਮਝਦੇ ਹੋ ਕਿ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਅੰਤਰ ਹੈ ਮੰਚ ਸੰਚਾਲਨ ਕਰਨ ਵਿੱਚ? ਮੈਮ, ਇਹ ਤਾਂ ਮੇਰਾ ਮੇਰੀ ਲਾਈਫ ਦਾ ਕੁਐਸਚਨ ਪੁੱਛ ਲਿਆ ਤੁਸੀਂ। ਬਹੁਤ ਮਤਲਬ ਕਿ ਤਾਂ ਦੱਸ ਰਹੀ ਹਾਂ ਕਿ ਡਰ ਬਹੁਤ ਸੀਗਾ ਕਿ ਕੁੜੀ ਅੱਗੇ ਕਿਵੇਂ ਆਏ। ਇਹ ਦੇਖੋ, ਮੈਂ ਮੈਂ ਹੁਣੇ ਗੱਲ ਕਰ ਰਹੀ ਸੀ ਕਿ ਮੈਂ ਡਾਕਟਰ ਦੀਪ ਸਰ ਨਾਲ ਬਹੁਤ ਗੱਲਾਂ ਕਰਨੀਆਂ ਨੇ, ਮੈਂ ਹੁਣ ਇਹ ਵੀ ਕਾਰਨ ਦੱਸਾਂਗੀ ਮੈਡਮ, ਇਹ ਕੁਐਸਚਨ ਦਾ ਆਨਸਰ ਇਹਦੇ ਵਿੱਚ ਹੀ ਛੁਪਿਆ ਹੋਇਆ। ਮੈਂ ਸੁਨੀਲ ਕੁਮਾਰ ਅਰੋੜਾ ਜੀ ਦੀ ਆਈਡੀ, ਮਤਲਬ ਮੇਰੇ ਹਸਬੈਂਡ ਜੀ ਦੀ ਆਈਡੀ ਤੋਂ ਮੈਂ ਕੰਪੀਟੀਸ਼ਨ ਕਿ ਫਾਈਟ ਕਰਦੀ ਸੀ ਸਿਰਜਣਾਤਮਕ ਸਿੱਖਿਆ ਸੰਸਾਰ ਦੇ, ਜਿਹਦੇ 'ਚ ਇੱਕ ਕੰਪੀਟੀਸ਼ਨ ਸੀਗਾ ਕਿ ਤਿੰਨ ਚਾਰ ਟੋਪਿਕ ਸੀ ਮੈਡਮ, ਗਰੁੱਪ ਮੈਮ ਬਲਜਿੰਦਰ ਮੈਮ, ਜਿਵੇਂ ਕਿ ਚਾਰ ਕੁ ਟੋਪਿਕ ਸੀ, ਉਹਦੇ ਉੱਪਰ ਲਿਖਣਾ ਹੈ ਔਰ ਜਿੰਨੇ ਜ਼ਿਆਦਾ ਤੁਸੀਂ ਜਿਹੜੇ ਹੈਗੇ ਆ ਉਹ ਫਰੇਜ਼ ਲਿਖੋਗੇ, ਪੋਇਟਿਕ ਫਰੇਜ਼, ਔਰ ਜਿੰਨੀ ਅੱਛੀ ਕੁਆਲਿਟੀ 'ਚ ਲਿਖੋਗੇ ਤੁਹਾਨੂੰ ਵਿਨਰ ਕਰਾਰ ਦਿੱਤਾ ਜਾਏਗਾ, ਕੁਛ ਇਸ ਤਰ੍ਹਾਂ ਦਾ। ਔਰ ਮੈਂ ਸਕੂਲ ਜਾ ਰਹੀ ਸੀ, ਮੇਰਾ 60 ਕਿਲੋਮੀਟਰ ਦੂਰ ਸਕੂਲ ਸੀ, ਵਾਪਿਸ ਆਈ, ਮੈਨੂੰ ਸਿਰਫ ਇੱਕੋ ਚਿੰਤਾ, 5 ਵਜੇ ਦਾ ਪ੍ਰੋਗਰਾਮ ਸ਼ੁਰੂ ਹੋਣਾ ਹੈ 1 ਘੰਟੇ ਦਾ, ਔਰ ਮੈਂ ਜਲਦੀ ਜਲਦੀ ਲਿਖਣੇ ਹੈ। ਸੁਨੀਲ ਕੁਮਾਰ ਜੀ ਦੀ ਆਈਡੀ ਤੋਂ ਮੈਂ 25 ਸ਼ੇਅਰ ਜਿਹੜੇ ਹੈਗੇ ਆ ਉਹਨਾਂ ਤੇ ਲਿਖੇ ਅੱਧੇ ਪੌਣੇ ਘੰਟੇ ਦੇ ਵਿੱਚ, ਔਰ ਮੈਂ ਫਸਟ ਵੀ ਆ ਗਈ। ਔਰ ਡਾਕਟਰ
ने मैसेज पाया कि सुनील कुमार अरोड़ा फर्स्ट, और मैं नीचे मैसेज किया सर मैं नीतू अरोड़ा हैगी जी, सुनील कुमार अरोड़ा मेरी आईडी है। और सर ने मैनू मैसेज किया कि मैडम तुहाडे च बहुत क्वालिटीज है, तुसी बहुत अगे जाना है, तुसी अपनी आईडी बनाओ। मैडम मेरा पहला दिन सी जदों मैं वो आईडी बनाई और मेरी पहली पोस्ट जेड़ी है मेरी वो विनिंग जड़ा हैगा पोस्टर, वो मेरी पहली पोस्ट है। मैं ज्यादा लंबा समा नहीं होया मैनू इत्थे आया। और बजिंदर मैम इस पोस्टर नू देखदे होए मुनज़्ज़ा मैडम का प्रोग्राम मैं देख लिया फेसबुक स्टॉल करते हुए, मुनज़्ज़ा मैम ते शहबाज जी का प्रोग्राम चल रहा सी और मैं एक मैसेज विच मैडम कन्वे किया। उस मैसेज दे विच जदों उन्होंने मैसेज रीड करते हैं उन्होंने मैसेज रीड किया कि नीतू अरोड़ा जी आए ने वो कह रहे ने ये गल कह रहे ने, और मैं बड़ी खुश हूँ मेरा नाम की ताकत जड़ी है। पर मैडम कुड़ियां दा अग्गे आना बहुत जरूरी है, मैं पहचान ही नहीं पा रही सी आपने आप में कौन आ, और आज मैं आप बहुत लकीस्ट फील कर दी हां कि मैं इस फील्ड से हां। और लड़के ते लड़की च कोई फर्क नहीं है जे असि अपने सही ट्रैक चुन लिया था मैम, बिल्कुल इस चीज दी समझ ते आपां नूं उदों ही आ जांदी ना जदों आपां मुनज्जा मैम ते शहबाज सर नूं देखदे हां प्रोग्राम करदे कि कोई अंतर नहीं हैगा, दोवें बहुत अच्छी तरह करदे आ। फिर भी मैम एवं नहीं लगता भी मंच संचालन ज्यादातर कुड़ियां ज्यादा मंच संचालन भी चंगे है थोड़ियां जी क्योंकि गल्ला ज्यादा कर लंदियां ना। वैसे तो ना बहुत अच्छा लगता है जो एक कोऑर्डिनेशन बन जाए, एक जैसे एक लेडीज अगर स्टेज पे होंदे है ना कोऑर्डिनेशन बहुत अच्छा बनता है। पर तुहाडी गल बिल्कुल वाजिब है इत्थे लड़कियां जिहड़ियां ने वह ज्यादा, क्योंकि प्रेजेंस ऑफ माइंड उत्थे बहुत काम करदी है। एक क्वालिटी यह भी है कि कई बार सानू गल नू एकदम मोल्ड करना, असीं प्रोग्राम बनाया कि इस तो अगला प्रोग्राम ही है लेकिन वो आइटम नहीं तैयार ते असीं की करांगे, सानू प्रेजेंस ऑफ माइंड लैनी पेगी, चाहे तो अगला प्रोग्राम लियाना पेगा चाहे कोई फिलर यूज करना पेगा कोई चुटकला सुनाना पेगा कुछ ना कुछ करना पेगा। तो कुड़ियां जिहड़ियां हैगियां ने इस मामले दे विच बिल्कुल कुड़ियां तो वैसे गल्लां करन च मशहूर हुंदियां ना कि बहुत बोलदियां ते काम ही बोलन दा है, इस करके आपां कामयाब आ। और आपां तिन्नों बोल रहे और तिन्नों रुक भी नहीं रहे। नीतू मैम एक एंकर है ते एक होस्ट है ना, इन्हां विच की अंतर है दोवां विच? हाँ जरूर मैम, मैडम एक जिहड़ा एंकर हुंदा है वह प्रोग्राम नू मतलब कि ऑडियंस तक पहुंचांदा है, एक मतलब प्रोग्राम फ्रेम करदा है, ਉਹਨੇ ਦੱਸਣਾ ਹੁੰਦਾ ਹੈ ਕਿ ਅਗਲੀ ਆਈਟਮ ਕੀ ਹੈ, ਆਡੀਅੰਸ ਨੂੰ ਜੋੜ ਕੇ ਰੱਖਦਾ, ਆਡੀਅੰਸ ਸਟਿਲ ਹੁੰਦੀ ਹੈ, ਆਡੀਅੰਸ ਸਟਿਲ ਹੁੰਦੀ ਹੈ, ਤੇ ਇਹ ਹੁੰਦਾ ਜੀ ਐਂਕਰ। ਔਰ ਹੋਸਟ ਜਿਹੜਾ ਉਹ ਪ੍ਰੋਗਰਾਮ ਨੂੰ ਮਤਲਬ ਆਪਣੇ ਸਾਹਮਣੇ ਆਏ ਹੋਏ ਮਹਿਮਾਨ ਨੂੰ ਹੋਸਟ ਕਰਦਾ ਹੈ। ਇਸ ਸਮੇਂ ਤੁਸੀਂ ਦੋਨੋਂ ਮੇਰੇ ਹੋਸਟ ਹੋ, ਤੁਸੀਂ ਮੈਨੂੰ ਹੋਸਪਿਟੈਲਿਟੀ ਦੇ ਰਹੇ ਹੋ, ਤੁਸੀਂ ਮੇਰੇ ਹੋਸਟ ਹੋ, ਔਰ ਉਹਦੇ 'ਚ ਮੈਂ ਪੂਰੀ ਦੀ ਪੂਰੀ ਭਾਗੀਦਾਰ ਹਾਂ ਤੁਹਾਡੀ ਗੱਲਬਾਤ ਦੇ ਵਿੱਚ। ਮਤਲਬ ਕਿ ਅਸੀਂ ਦੋ ਜਿਹਨੇ ਮਿਲ ਕੇ ਹੋਸਟ ਔਰ ਗੈਸਟ ਮਿਲ ਕੇ ਆਪਸ ਦੇ ਵਿੱਚ ਗੱਲਬਾਤ ਨੂੰ ਕਰਦੇ ਨੇ। ਔਰ ਮੈਡਮ ਇੱਕ ਅਸੀਂ ਦੱਸ ਸਕਦੇ ਹਾਂ ਹੋਸਟ ਐਮ ਸੀ ਜਿਹਨੂੰ ਅਸੀਂ ਮਾਸਟਰ ਆਫ ਕਾਨਫਰੰਸ ਕਹਿ ਸਕਦੇ ਹਾਂ, ਜਿਹੜਾ ਪਰਸਨ ਜਿਹੜਾ ਹੋਸਟ ਬਹੁਤ ਵਾਰੀ ਸਟੇਜ ਨੂੰ ਹੋਸਟ ਕਰ ਚੁੱਕਿਆ ਹੋਵੇ ਔਰ ਜਿਹਦੇ ਤੇ ਆਡੀਅੰਸ ਜ਼ਿਆਦਾ ਜਿਹੜੀ ਇਫੈਕਟ ਮਹਿਸੂਸ ਕਰਦੀ ਹੋਵੇ ਦੀ ਗੱਲਬਾਤ ਨੂੰ ਉਹਨੂੰ ਅਸੀਂ ਹੋਸਟ ਐਮ ਸੀ ਕਹਾਂਗੇ। ਔਰ ਮੈਨੂੰ ਲੱਗਦਾ ਕਿ ਤੁਸੀਂ ਲੋਕ ਤੁਸੀਂ ਦੋਨੋਂ ਤਾਂ ਜ਼ਰੂਰ ਹੋਸਟ ਐਮ ਸੀ ਹੋ, ਮੈਂ ਤਾਂ ਹਾਲੇ ਹਲਕੀ ਫੁਲਕੀ ਜੀ ਹੋਸਟ ਆ। ਨਹੀਂ ਨਹੀਂ ਮੈਮ ਰਵਿੰਦਰ ਮੈਡਮ डांट के बिठा देना तेनू नहीं कुछ आंदा या तू गलत बोल रहा है, सानू एक वे हुंदा निखारन दा गलत बोल रहा है ਤਾਂ ਉਹਨੂੰ ਫਿਰ ਵੀ ਇੱਕ ਮੌਕਾ ਦਿੱਤਾ ਜਾਏ, ਉਹਨੂੰ ਸਮਝਾਇਆ ਜਾਏ, ਉਹਨੂੰ ਦੁਬਾਰਾ ਮੌਕਾ ਦਿੱਤਾ ਜਾਏ। ਆਤਮ ਵਿਸ਼ਵਾਸ ਬਣਾਉਣਾ ਬਹੁਤ ਜ਼ਰੂਰੀ ਹੈ, ਜੇ ਅਸੀਂ ਉਹਨੂੰ ਡਿਪਰੈਸਡ ਕਰਤਾ ਉਹਨੂੰ ਡਿਮੋਰਲਾਈਜ਼ ਕਰਤਾ ਹੁਣ ਤੂੰ ਨਹੀਂ ਕਰ ਸਕਦਾ ਤੂੰ ਬੈਠ ਜਾ, ਤਾਂ ਉਹਦੇ 'ਚ ਮੰਚ ਸੰਚਾਲਨ ਦੀ ਬਹੁਤ ਵੱਡੀ ਭੂਮਿਕਾ। ਅਗਰ ਬੱਚਾ ਡਰਦਾ ਹੈ ਉਹਨੂੰ ਮੰਚ ਤੇ ਖੜਾ ਕਰੋ, ਉਹਨੂੰ ਬਾਰ ਬਾਰ ਮੌਕੇ ਦਿਓ ਤਾਂ ਆਤਮ ਵਿਸ਼ਵਾਸ ਜ਼ਰੂਰ ਬਣੇਗਾ। ਬਸ ਇੱਥੇ ਟੀਚਰਸ ਦੀ ਬਹੁਤ ਵੱਡੀ ਭੂਮਿਕਾ ਹੈ ਮੰਚ ਸੰਚਾਲਨ ਉਹਨੂੰ ਪਕੜਾਉਣ 'ਚ, ਯਾਨੀ ਮੰਚ ਦਾ ਵਿਸ਼ਵਾਸ ਉਹਦੇ 'ਤੇ ਦਿਖਾਉਣ ਦੇ ਵਿੱਚ। ਗਲਤੀਆਂ ਕਰੇਗਾ ਕਈ ਵਾਰੀ, ਪ੍ਰੋਗਰਾਮ ਨੂੰ ਖਰਾਬ ਵੀ ਕਰੇਗਾ, ਲੇਕਿਨ ਕੋਈ ਗੱਲ ਨਹੀਂ, ਆਤਮ ਵਿਸ਼ਵਾਸ ਉਹਦਾ ਹੀ ਬਣੇਗਾ ਜੇ ਟੀਚਰ ਚਾਹੇਗਾ ਜੀ।
नहीं तो मैम चाहे वो एंकर है चाहे वो होस्ट है, ते उस समय ओदी शब्दां ते पकड़ ते शब्दां दी शुद्धता मतलब जी किन्नी के जरूरी है। मैडम बहुत जरूरी है, फ्लुएंसी होनी बहुत जरूरी है। कहते हैं कि जो असं गलबात करते साड़ी गल का इंप्रेशन उदो ही पैंदा है। फ्लुएंट अगर असं बार बार अड़ते पे हाँ, असं रुकते पे हाँ किसी कारण करके, या सानू उस चीज की एप्रोप्रिएट नॉलेज नहीं है, सो फ्लुएंसी नहीं आएगी। अगर तुसी किसी चीज नू होस्ट कर रहे हो, किसी चीज के एंकर हो, मंच संचालन कर रहे हो, तो जेडी टॉपिक नू लैके तुसी एंकरिंग कर रहे हो, होस्टिंग कर रहे हो, उते तो तुहाडी पकड़ होनी जरूरी है। फ्लुएंसी अपने आप बन जाएगी और क्लैरिटी दा ए मस्ट है, क्लैरिटी च हरेक शब्द सही। मैडम मेरे च एक चीज की कमी है, मैं इतने एडमिट करती हूँ इस चीज को, मेरी बोली च पंजाबीपन थोड़ा घट है। मैं बहुत जगह कहते हैं जी कि हिंदी का टच आ जाता है, जी जी बिल्कुल कई शब्द भी शब्द जड़े है मेरे, शब्द मैं बोल रही हूँ हिंदी का वर्ड है, एह्दे च भी थोड़ी जी फर्क है। मैं कोशिश कर रही हूँ कि मैं पंजाबी अगर एंकर हाँ पंजाबी दी, तो मैं पंजाबी दे कुछ शब्द जड़े है वो सीखा, सही तरह सीखा, तो जी क्लैरिटी बहुत जरूरी है। कई बार टिप्पी सिहारी बिहारी च जी फर्क, बिल्कुल जो माझी इलाका पै जाता तो बड़ी सोहनी पंजाबी जी है, साड़ी फाजिलका हरियाणा नाल लगता है, तो साड़ी हिंदी टच ज्यादा आ जाता है, तो इस चीजा के विच भी कमियां भी दूर करनिया चाहिए हौली हौली करके। नहीं नहीं बहुत ही जरूरी है। जदों मैनू पता है करोना टाइम सानू जिम्मेवारी दी गई सी वीडियोस बनाने की, बलजिंदर मैम ने भी मैं भी तुही भी सब ने, पता नहीं वो छुट्टियां छुट्टियां गल्ला कितों कढ लेंदे कि इत्थों बिंदी दी आवाज नहीं आई मैडम, फिर टिप्पी दी आवाज नहीं। अपने आप नूं लगदा है कि अच्छा असीं लै की उदों दे इन्ने चिर दे पढ़ाई जन्ने आ, पता है भी सानू आउंदा कुछ नहीं है, तो उदों समझ आई कि किन्ना जरूरी हुंदा है एक शब्दां नूं शुद्ध बोलना, एक उस ते पकड़ होना। मतलब उस टाइम ने सानू इन्ना कुछ सिखा दिता साडियां कमियां, मैनू ते बहुत लगदा ही, मैनू मजा आउंदा ही कि हाँ भी बार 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 वापिस आउंदी है, कई यार ते रो ही पैना हाए पता नहीं बना भी लैणी कि नहीं, मतलब अपने आप ते लगना भी इन्नियां गलतियां बोलन लगे करदे हां। ते एक मंच संचालन जदों अही करदे हां ते ये चीजां जिहड़ियां ना सिखदे अही बहुत कुछ सिख लैणे हां, ते ये साडे लई बहुत ही अच्छी चीज है। यही सर मैं गल गुरनैब सर ना करदी पई ही क्योंकि सारियां वीडियोज अही उन्हां नूं भेज दिंदे ही, ते कई तो बहुत सख्त होंदे ही बार बार वापस बार बार, ते चलो गुरनैब सर फिर भी साडे नाल कर जांदे ही कि कोई ना कोई नहीं मैडम चला दिंदे आ, ते पर फिर भी सोचदे आ कि नहीं ए चीज बहुत जरूरी है, शब्दां दी शुद्धता ते उन्हां उत्ते पकड़ साडी जिहड़ी मजबूत होनी बहुत ही जरूरी है एक संचालक दे लई। बहुत हाँ जी वधिया। बलजिंदर वैसे मैम बिल्कुल सही गल है, कोविड टाइम दे विच असीं बहुत कुछ सीखिया, पंजाबी दे उत्ते तां बहुत ही काम कीता। उस तो पहला मैं आप भी कदी बहुत ज्यादा ध्यान नहीं देईदा सी बिंदी दा, पैर बिंदी दा, पर हुण तां दूरों ही गलती फड़ी जांदी है, कोई पोस्ट आउंदी है ना तां पता लग जांदा वी इत्थे ये गलती है उत्थे ये गलती उदो तो बिंदी आप मतलब उदो मैनू समझ आई बिंदी की वैल्यू की है। मैं है। जरा हाँ उदाहरण देने लग गई बच्चों नू, वेखो बच्चे उन्हें बिंदी ला देनी, मैं कहा वेखो बच्चे मैं बिंदी कितने लगाई है, नखा मैडम तुम तो मत्थे दे, तो मैं कहा जी मैं नक ते ला ला, हसोगे कहिंदे मैडम हसन ही लग गए, मतलब कहन तो पहले ही हसन लग गए, तो फिर मैं कहा तुम सोचो भी बिंदी नू बिंदी की जगह ते ही लाना है इधर उधर लग गई तो गड़बड़ो साडे च ना कनोड़ा दी आवाज बहुत घट बोली जाती, कनोड़ा है हाँ ही जी नहीं है। साढ़े चोल बोलते हैं हाँ ना जी हाँ जी मैम हाँ ये है जी कोली। चोल बोलते हैं और कोली कोली बोलती, कोली कोली कदे नहीं किया, मैं तो औखा बड़ा लगता मेरा मुंह ही अलग है, मैं कदे नहीं बोलिया। और दीप दीदी कहते ना कि मैडम हुनी आपां गल कीती कि आत्मविश्वास बच्चे च किवें भरिया जाए, वो सिर्फ यही सी, अगर मैं एक एंकर हाँ और मेरे को गलतियां हो रही हैं, और मेरे दीप दीदी मैं बहुत इज्जत करती हूँ, वो भी कह दें कि नीतू तेरी आवाज दे विच पंजाबी दे विच टच नहीं है और नहीं सही, पर वो इस तरह नहीं सी कहते होंगे, कहती मेरी गुड़िया मेरी लाडो रानी कौली नहीं हुंदा कौली हुंदा है, मैं कहती नहीं इतना बोलिया जाना मेरे को कौली, तो इस तरह की चीजा मेरे को गलतियां। हाँ जी इतने मैम वही टीचर दी गल आ गई ना, जे टीचर बिल्कुल अप्रिशिएट करे तो फिर बच्चा अपने आप ही अगे सीख लेता बढ़ता है। जरूर मैम जरूर तुसी बहुत सोहना लिखदे भी हो ना नीतू मैम, ते सब तो पहले तुसी की लिखिया सीगा, कविता लिखी या कोई कहानी लिखी? पहला। मैम मेरी स्टडी जेड़ी है ना, वो मैं तुम दस रही है कि मेरी घर बैठे ही स्टडी हुई है, मैं मतलब कॉलेज तो मैं कभी देखा ही नहीं सी, मुंह ही नहीं देखा सी, जिसे कोएड हुंदा है मतलब कि सोसाइटी बड़ी माड़ी है,
ਬੋਇਜ਼ ਕਮਿਊਨਿਟੀ ਬੜੀ ਮਾੜੀ ਹੈ ਇਸ ਤਰ੍ਹਾਂ ਦੇ ਫੈਕਟ ਸੀ ਲੇਕਿਨ ਇੱਕ ਮਹੀਨਾ ਟਿਊਸ਼ਨ ਰੱਖੀ ਸੀ ਮੈਡਮ ਮੈਂ ਤਿੰਨ ਲੜਕੇ ਸੀ ਔਰ ਅਸੀਂ ਤਿੰਨ ਚਾਰ ਲੜਕੀਆਂ ਸੀ ਜਦੋਂ ਫੇਅਰਵੈਲ ਇੱਕ ਛੋਟੀ ਜਿਹੀ ਫੇਅਰਵੈਲ ਰੱਖੀ ਗਈ ਟਿਊਸ਼ਨ ਤੇ ਹੀ ਔਰ ਸਾਰਿਆਂ ਲਈ ਇੱਕ ਟਾਈਟਲ ਚੂਜ਼ ਕਰਨਾ ਸੀ ਸਾਰਿਆਂ ਲਈ ਸੌਂਗ ਚੂਜ਼ ਕਰਨੇ ਸੀ ਔਰ ਇੱਕ ਲੜਕਾ ਸੀ ਜਿਹਦੇ ਲਈ ਕੋਈ ਸੌਂਗ ਨਹੀਂ ਸੀ ਮਿਲ ਰਿਹਾ ਤੇ ਉੱਥੇ ਮੈਂ ਪਹਿਲਾ ਸ਼ੇਅਰ ਆਪਣਾ ਜਿਹੜਾ ਮੈਂ ਸੁਸਾਇਟੀ ਸਾਹਮਣੇ ਕੀਤਾ ਸੀਗਾ ਉੱਥੇ ਇੱਕ ਦੋ ਲਾਈਨਾਂ ਦਾ ਸ਼ੇਅਰ ਲਿਖਿਆ ਸੀ ਅੱਜ ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ ਹੈ ਉਹ ਪਹਿਲਾ ਸ਼ੇਅਰ ਸੀ ਜਿਹੜਾ ਕਿ ਸਾਰਿਆਂ ਨੂੰ ਬੜਾ ਪਸੰਦ ਆਇਆ ਸੀ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਕਵਿਤਾਵਾਂ ਮਤਲਬ ਤੁਹਾਡਾ ਮੰਚ ਸੰਚਾਲਕ ਦਾ ਜਿਹੜਾ ਯਾਤਰਾ ਉਦੋਂ ਸ਼ੁਰੂ ਹੋ ਗਈ ਸੀ ਬਿਲਕੁਲ ਹਾਂਜੀ ਮੈਮ ਅਸੀਂ ਦੇਖਦੇ ਹਾਂ ਆਪਾਂ ਜਦੋਂ ਮੁਕਾਬਲੇ ਕਰਵਾਉਂਦੇ ਤਕਰੀਬਨ ਬੱਚਿਆਂ ਦੇ ਆਪਾਂ ਕਾਫੀ ਤਿਆਰੀ ਕਰਵਾਈ ਹੁੰਦੀ ਹੈ ਭਾਸ਼ਣ ਦੇਣ ਦੀ ਗੀਤ ਬੋਲਣ ਦੀ ਕਵਿਤਾ ਬੋਲਣ ਦੀ ਆਪਾਂ ਉਹਨੂੰ ਕਲਾਸ ਦੇ ਵਿੱਚ ਬੱਚੇ ਨੂੰ ਬਾਰ ਬਾਰ ਬੱਚਾ ਇੰਨੇ ਕੌਨਫੀਡੈਂਸ ਨਾਲ ਬੋਲਦਾ ਹੈ ਉਹਨੂੰ ਪਤਾ ਨੀ ਸਟੇਜ ਤੇ ਜਾ ਕੇ ਕੀ ਹੁੰਦਾ ਹੈ ਕਿ ਬੱਚਾ ਉਹ ਚੀਜ਼ ਦੇ ਨੀ ਪਾਉਂਦਾ ਉਹ ਚੀਜ਼ ਕਈ ਵਾਰ ਕਰ ਹੀ ਨੀ ਪਾਉਂਦਾ ਮਤਲਬ ਉਹ ਆਤਮ ਵਿਸ਼ਵਾਸ ਨਾ ਘਟੇ ਹੈ ਜਿਹਾ ਕੀ ਕਰਨਾ ਚਾਹੀਦਾ ਹੈ ਕਿ ਉਹ ਉੱਥੇ ਜਾ ਕੇ ਵੀ ਉਂਝ ਹੀ ਬੋਲ ਸਕੇ ਜਿਵੇਂ ਦੀ ਅਸੀਂ ਤਿਆਰੀ ਕਰਵਾਈ ਹੁੰਦੀ ਹੈ ਕਿਉਂਕਿ ਮੈਂ ਦੇਖ ਚੁੱਕੀ ਹਾਂ ਇਹ ਚੀਜ਼ ਕਾਫੀ ਹੁੰਦੀ ਹੈ ਕਿ ਬੱਚਾ ਸਾਡੇ ਕੋਲ ਬਹੁਤ ਅੱਛੀ ਪਰਫਾਰਮੈਂਸ ਦਿੰਦਾ ਤੇ ਉੱਥੇ ਜਾ ਕੇ ਸਾਰਿਆਂ ਨੂੰ ਦੇਖ ਕੇ ਸ਼ਾਇਦ ਘਬਰਾ ਜਾਂਦਾ ਹੈ ਤੇ ਉਹ ਚੀਜ਼ ਦੂਰ ਕਿਵੇਂ ਕੀਤੀ ਜਾ ਸਕਦੀ ਹੈ ਹਾਂ ਮੈਮ ਇਹ ਬਹੁਤ ਜ਼ਰੂਰੀ ਚੀਜ਼ ਹੈਗੀ ਬੱਚੇ ਐਵੇਂ ਕਰਦੇ ਆ ਅਜਿਹੇ ਕਰਦੇ ਆ ਕੱਲ ਪਰਸੋਂ ਹੀ ਮੈਂ ਆਪਣਾ ਇੱਕ 75 ਸਾਲਾ ਆਜ਼ਾਦੀ ਦਿਵਸ ਤੇ ਪ੍ਰੋਗਰਾਮ ਜਿਹੜਾ ਹੈਗਾ ਸੀ ਉਹ ਹੋ ਰਿਹਾ ਸੀ ਔਰ ਬੱਚੇ ਆ ਸਕੂਲ ਬਹੁਤ ਵਧੀਆ ਪਰਫਾਰਮ ਕਰਦੇ ਔਰ ਉੱਥੇ ਜਾ ਕੇ ਘਬਰਾ ਜਾਂਦੇ ਆ ਸਭ ਤੋਂ ਵੱਡੀ ਚਿੰਤਾ ਵਿਸ਼ੇ ਇਹ ਹੈ ਮੈਨੂੰ ਲੱਗਦਾ ਕਿ ਬੱਚੇ ਨੂੰ ਮੌਕਾ ਸਿਰਫ ਉਸ ਸਮੇਂ ਹੀ ਮੌਕਾ ਨਹੀਂ ਦੇਣਾ ਚਾਹੀਦਾ ਜਦੋਂ ਪ੍ਰੋਗਰਾਮ ਰੱਖੇ ਗਏ ਆ ਬੱਚੇ ਨੂੰ ਬਾਰ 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 ਕਰਤ ਕਰਤ ਅਭਿਆਸ ਕੇ ਜੜਮਤ ਸੁਜਾਨ ਬੱਚੇ ਨੂੰ ਬਾਰ ਬਾਰ ਮੌਕੇ ਦਿਓ ਔਰ ਬਾਰ ਬਾਰ ਕਦੇ ਅਸੀਂ ਛੋਟੇ ਛੋਟੇ ਫੰਕਸ਼ਨ ਰੱਖਦੇ ਹਾਂ ਪੇਰੈਂਟਸ ਮੀਟ ਅੱਜ ਕੱਲ੍ਹ ਬਹੁਤ ਹੁੰਦੀਆਂ ਦੋ ਤਿੰਨ ਆਈਟਮਸ ਬੱਚਿਆਂ ਦੀਆਂ ਰੱਖੀਆਂ ਜਾਣ ਅਲੱਗ ਅਲੱਗ ਲੋਕਾਂ ਦੇ ਰੂਬਰੂ ਉਹ ਹੋਏ ਰਹਿਣ ਬਾਰ ਬਾਰ ਹੋਏ ਰਹਿਣ ਇਹ ਨਾ ਲੱਗੇ ਕਿ ਅੱਜ ਅਸੀਂ ਨਵੇਂ ਪਰਸਨ ਸਾਹਮਣੇ ਆ ਗਏ ਹਾਂ ਕਦੇ ਟੀਚਰ ਦੇ ਵਿੱਚ ਪ੍ਰੋਗਰਾਮ ਹੋਏ ਪੂਰੇ ਸਕੂਲ ਦੀ ਅਸੈਂਬਲੀ ਦੇ ਵਿੱਚ ਉਹਨਾਂ ਦਾ ਪ੍ਰੋਗਰਾਮ ਹੋਏ ਜਿੰਨਾ ਜ਼ਿਆਦਾ ਉਹ ਖੁੱਲ ਕੇ ਬਾਹਰ ਆਣਗੇ ਮੈਨੂੰ ਲੱਗਦਾ ਕਿ ਬਾਅਦ ਚ ਇਹ ਚੀਜ਼ਾਂ ਸਹੀ ਹੋ ਪਾਣਗੀਆਂ ਇਹ ਠੀਕ ਹੈ ਮੇਰੇ ਵਰਗੇ ਟੀਚਰਸ ਨੇ ਜੇ ਮੰਨ ਲਓ ਮੈਂ ਤਾਂ ਬਹੁਤ ਘਬਰਾਉਂਦੀ ਹਾਂ ਮਨਸਨ ਚੱਲਣ ਤੋਂ ਕਿਵੇਂ ਕਿਵੇਂ ਨਿਕਲ ਸਕਦਾ ਜੀ ਇਹ ਨਿਕਲ ਚੁੱਕਾ ਵਾ ਤੁਸੀਂ ਦੱਸੋ ਕਿਵੇਂ ਨਿਕਲਿਆ ਟੀਚਰ ਦਾ ਬਾਹਰ ਨਿਕਲਣਾ ਬਹੁਤ ਜ਼ਰੂਰੀ ਹੈ ਬਹੁਤ ਜ਼ਰੂਰੀ ਟੀਚਰ ਅੱਜ ਹੀ ਸਮਝ ਲਏ ਕਿ ਟੀਚਰ ਦੀ ਇੱਕ ਬਹੁਤ ਵੱਡੀ ਕੁਆਲਿਟੀ ਆਤਮ ਵਿਸ਼ਵਾਸ ਹੈ ਉਹਨੂੰ ਇਹ ਚੀਜ਼ ਚ ਆਉਣਾ ਹੀ ਚਾਹੀਦਾ ਹੈ ਸਰਕਾਰ ਦਿੱਤੀ ਓਨੀ ਕੋਈ ਕਰ ਲਈਏ ਸਾਨੂੰ ਆਪਦਾ ਅੰਦਰ ਜਗਾਉਣਾ ਪਏਗਾ ਮੈਡਮ ਤੁਸੀਂ ਮੈਨੂੰ ਨੀ ਲੱਗਦਾ ਕਿ ਤੁਸੀਂ ਇੰਨਾ ਜ਼ਿਆਦਾ ਘਬਰਾਉਂਦੇ ਹੋਵੋਗੇ ਕਿਉਂਕਿ ਮੈਨੂੰ ਬਹੁਤ ਅੱਛਾ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ ਸਾਹਮਣੇ ਤੁਸੀਂ ਆ ਗਏ ਕੀ ਸੋਚਦੇ ਹੋ ਕਿ ਮੰਚ ਸੰਚਾਲਨ ਵਾਸਤੇ ਸਾਨੂੰ ਸਕੂਲਾਂ ਵਿੱਚ ਇੱਕ ਵੱਖਰੀ ਸਿਖਲਾਈ ਸ਼ੁਰੂ ਕਰਨੀ ਚਾਹੀਦੀ ਹੈ ਸਰਕਾਰ ਨੂੰ ਜਾਂ ਇਸ ਪਾਸੇ ਸੋਚਣਾ ਚਾਹੀਦਾ ਕਿ ਹਾਂ ਮੈਡਮ ਇਹ ਵੀ ਇੱਕ ਕੁਆਲਿਟੀ ਹੈ ਅਸੀਂ ਕਹਿ ਸਕਦੇ ਹਾਂ ਕਿ ਕਵਿਤਾ ਅਗਰ ਸਪੋਰਟਸ ਕੁਆਲਿਟੀ ਹੈ ਜੀ ਇਹ ਵੀ ਇੱਕ ਹੋਣਾ ਚਾਹੀਦਾ ਹੈ ਕਿ ਮੰਚ ਸੰਚਾਲਨ ਦੇ ਵਿੱਚ ਜਿਹੜੇ ਬੱਚੇ ਅੱਗੇ ਆ ਉਹਨਾਂ ਨੂੰ ਹੋਰ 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 ਮੌਕੇ ਦਿੱਤੇ ਜਾਣ ਅੱਜ ਕੱਲ੍ਹ ਭਾਸ਼ਾ ਵਿਭਾਗ ਦੇ ਬਹੁਤ ਉਪਰਾਲੇ ਹੋ ਰਹੇ ਨੇ ਹਰੇਕ ਫੀਲਡ ਦੇ ਵਿੱਚ ਹੋ ਰਹੇ ਨੇ ਤਾਂ ਉਹ ਵੀ ਮੰਚ ਸੰਚਾਲਨ ਦੇ ਵਿੱਚ ਕਾਫੀ ਫਾਜ਼ਿਲਕਾ ਭਾਸ਼ਾ ਵਿਭਾਗ ਫਾਜ਼ਿਲਕਾ ਬਹੁਤ ਅੱਛਾ ਕੰਮ ਕਰ ਰਿਹਾ ਮੰਚ ਸੰਚਾਲਨ ਦੇ ਰਿਹਾ ਔਰ ਮੈਂ ਗੱਲ ਕਰ ਰਹੀ ਹਾਂ ਕਿ ਮੈਂ ਇੱਕ ਛੋਟੇ ਜਿਹੇ ਸਕੂਲ ਤੋਂ ਸ਼ੁਰੂ ਕੀਤਾ ਮੈਨੂੰ ਪਹਿਲੇ ਮਤਲਬ ਬਲਾਕ ਨੇ ਔਰ ਫਿਰ ਡਿਸਟ੍ਰਿਕਟ ਨੇ ਮਤਲਬ ਇਹ ਚੀਜ਼ ਦਿੱਤੀ ਜਿਵੇਂ ਜਿਵੇਂ ਸਾਨੂੰ ਮੌਕੇ ਮਿਲਣਗੇ ਮੈਡਮ ਇਹ ਚੀਜ਼ਾਂ ਹੋਰ ਨਿਕਲ ਕੇ ਸਾਹਮਣੇ ਆਉਂਦੀਆਂ ਤਾਂ ਮੈਨੂੰ ਲੱਗਦਾ ਕਿ ਵਿਭਾਗ ਵੱਲੋਂ ਵੀ ਅਜਿਹੇ ਮੌਕੇ ਪ੍ਰਦਾਨ ਕੀਤੇ ਜਾਣੇ ਚਾਹੀਦੇ ਨੇ ਬੱਚਿਆਂ ਨੂੰ ਚਾਹੇ ਉਹ ਛੋਟੇ ਪੱਧਰ ਤੋਂ ਹੀ ਸ਼ੁਰੂ ਕਰਕੇ ਕਿਉਂ ਨਾ ਜੀ ਬਹੁਤ ਵਧੀਆ ਹੋਰ ਮੈਮ ਹੁੰਦਾ ਕਿ ਆਪਾਂ ਜਿਵੇਂ ਬੱਚਿਆਂ ਨੂੰ ਚਲੋ ਬਹੁਤ ਤਰ੍ਹਾਂ ਦੇ ਕਿੱਤੇ ਆ ਸਾਡੇ ਸਮਾਜ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਸੋ ਇੱਕ ਮੰਚ ਸੰਚਾਲਨ ਦਾ ਕਿੱਤਾ ਜੇਕਰ ਇੱਕ ਬੱਚਾ ਚੁਣਦਾ ਹੈ ਤਾਂ ਕੀ ਉਹਦਾ ਭਵਿੱਖ ਸੇਫ ਹੈ ਕੀ ਉਹ ਕਿੱਥੋਂ ਤੱਕ ਅੱਗੇ ਜਾ ਸਕਦਾ ਹੈ ਮੈਡਮ ਬਹੁਤ ਘੱਟ ਜਿਹਨੇ ਦੇਖਿਆ ਹੈ ਕਿ ਮੰਚ ਸੰਚਾਲਨ ਦੇ ਕਿੱਤੇ ਦੇ ਵਿੱਚ ਅੱਗੇ ਆਏ ਆ ਅਗਰ ਇਹ ਪ੍ਰੋਫੈਸ਼ਨਲੀ ਜਿਵੇਂ ਸਾਡੇ ITI ਕੋਰਸਿਸ ਬਣੇ ਹੋਏ ਆ ਅਗਰ ਹਾਂ ਇਸ ਤਰ੍ਹਾਂ ਦਾ ਕੋਈ ਹੈ ਫੀਲਡ ਜਾਂ ਸਕੋਪ ਹੈ
ਮੈਨੂੰ ਲੱਗਦਾ ਕਿ ਜ਼ਰੂਰ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ। ਮੈਨੂੰ ਇਸ ਬਾਰੇ ਇੰਨੀ ਜ਼ਿਆਦਾ ਨੌਲੇਜ ਨਹੀਂ ਹੈ ਕਿ ਇਹਨੂੰ ਕੀ ਪ੍ਰੋਫੈਸ਼ਨ ਦੇ ਤੌਰ ਤੇ ਲਿਆ ਜਾ ਸਕਦਾ ਹੈ। ਪਰ ਅਸੀਂ ਦੇਖਦੇ ਹਾਂ ਟੀਵੀ ਦੇ ਵਿੱਚ ਬਹੁਤ ਸਾਰੇ ਐਂਕਰ ਬੜੀ ਸੋਹਣੀ ਪਰਫਾਰਮੈਂਸ ਦੇ ਰਹੇ ਨੇ, ਉਹ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਚੁਣ ਚੁੱਕੇ ਆ। ਮੈਡਮ ਜ਼ਰੂਰੀ ਨਹੀਂ ਕਿ ਇੱਕ ਹੋਸਟ ਨਿਊਜ਼ ਰੀਡਰ, ਅਸੀਂ ਦੇਖਦੇ ਹਾਂ ਟੀਵੀ ਦੇ ਵਿੱਚ ਨਿਊਜ਼ ਰੀਡਰ ਲੜਕੀ ਬਹੁਤ ਸੋਹਣੀ ਕਮਾਂਡ ਹੈ ਜੀ, ਉਹਨਾਂ ਦੀ ਕਲੈਰਿਟੀ ਬਹੁਤ ਹੈ, ਫਲੂਐਂਸੀ ਬਹੁਤ ਹੈ, ਔਰ ਮੈਨੂੰ ਲੱਗਦਾ ਕਿ ਉਹਨਾਂ ਤੋਂ ਬਹੁਤ ਕੁਝ ਸਿੱਖਣ ਵਾਲਾ ਹੈ, ਹਰੇਕ ਗੱਲ ਨੂੰ ਕਿਵੇਂ ਮੋਲਡ ਕਰਨਾ ਔਰ ਬਿਲਕੁਲ ਕਲੈਰੀਫਾਈ। ਆਈ ਥਿੰਕ ਦਿਸ ਇਜ਼ ਦ ਬੈਸਟ ਪ੍ਰੋਫੈਸ਼ਨ ਇਫ ਯੂ ਬਿਲਕੁਲ ਜਿਵੇਂ ਆਪਾਂ ਦੇਖਦੇ ਸਤਿੰਦਰ ਸੱਤੀ ਜੀ ਹੈ, ਕਾਫੀ ਅੱਗੇ ਗਏ ਨੇ, ਉੱਥੋਂ ਖਾਲਸਾ ਕਾਲਜ ਤੋਂ ਸ਼ੁਰੂ ਹੋਇਆ ਸੀ ਉਹਨਾਂ ਦਾ ਸਫ਼ਰ, ਤੇ ਅੱਜ ਉਹ ਬਹੁਤ ਅੱਗੇ ਪਹੁੰਚ ਗਿਆ। ਤੇ ਸੋ ਮੰਚ ਸੰਚਾਲਨ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਇੰਨਾ ਜ਼ਿਆਦਾ, ਇਹਨੂੰ ਆਪਾਂ ਸਕੂਲਾਂ ਦੇ ਫੰਕਸ਼ਨਾਂ ਤੱਕ ਹੀ ਸੀਮਿਤ ਕਰਕੇ ਰੱਖ ਦਿੰਦੇ ਹਾਂ, ਜਦਕਿ ਇਹਦੇ ਵਿੱਚ ਸਾਡਾ ਫਿਊਚਰ ਕਾਫੀ ਬ੍ਰਾਈਟ ਹੋ ਸਕਦਾ ਹੈ, ਬੱਚੇ ਕਾਫੀ ਅੱਗੇ ਜਾ ਸਕਦੇ ਆ, ਬਟ ਅਸੀਂ ਇਸ ਬਾਰੇ ਕਦੀ ਸੋਚਿਆ ਹੀ ਨਹੀਂ ਆ। ਅਸੀਂ ਸਿਰਫ ਉਹਨਾਂ ਥਾਂ ਉੱਥੋਂ ਤੱਕ ਸੀਮਿਤ ਰਹਿ ਗਏ ਨੇ, ਡਾਕਟਰ ਮਾਸਟਰ ਵਕੀਲ ਜੇ ਇੱਥੋਂ ਤੱਕ ਹੁੰਦੀ ਸਾਡੀ ਸੋਚ, ਜਦਕਿ ਇਹ ਬਹੁਤ ਅੱਛਾ ਇਹ ਕਿੱਤਾ ਹੈ, ਬਹੁਤ ਵਧੀਆ ਹੈ, ਇੱਕ ਨਾਮ ਮਿਲਦਾ ਹੈ, ਸਭ ਪਹਿਚਾਣ ਮਿਲਦੀ ਹੈ ਅਲੱਗ। ਤੇ ਸੋ ਇਸ ਤੋਂ ਬਬਲਜਿੰਦਰ ਮੈਮ ਕਹਿੰਦੇ ਪਏ ਹੀ ਸਿਫਾਰਿਸ਼ ਕਰਦੇ ਕਿ ਮੈਡਮ ਬਹੁਤ ਸੋਹਣਾ ਲਿਖਦੇ ਆ, ਸਾਨੂੰ ਪਤਾ ਹੈ ਕਿ ਤੁਸੀਂ ਬਹੁਤ ਸੋਹਣਾ ਲਿਖਦੇ ਹੋ, ਦੱਸੋ ਬਈ ਬਲਜਿੰਦਰ ਮੈਮ ਸੁਣਨਾ ਚਾਹੁੰਦੇ ਹੋ? ਬਿਲਕੁਲ ਜੀ ਬਿਲਕੁਲ, ਮੇਰਾ ਮੈਂ ਅੱਗੇ ਕਹਿਣਾ ਹੀ ਇਹੀ ਸੀ ਵੀ ਇਹਨਾਂ ਨੂੰ ਜਾਣ ਨਹੀਂ ਦੇਣਾ ਜਦ ਤੱਕ ਇਹ ਕੁਝ ਸੁਣਾਉਂਦੇ ਨਹੀਂ ਆਪਾਂ ਨੂੰ। ਮੈਂ ਡਾਇਰੀ ਤੇ ਲਿਖਦੀ ਹਾਂ, ਮੈਂ ਅਗਰ ਅਲਾਓ ਕਰੋ ਤਾਂ ਮੈਂ ਡਾਇਰੀ ਮੰਗਵਾ ਲਾਂ। ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ ਜੀ ਰੋਬ ਮਾਰੋ। ਹਾਂਜੀ ਤੁਸੀਂ ਸੁਣਾਉਣਾ ਕੁਛ ਬਲਜਿੰਦਰ ਮੈਮ, ਜਿੰਦਰ ਨੀਤੂ ਮੈਮ ਗਏ ਨਹੀਂ, ਤੁਸੀਂ ਸੁਣਾਓ, ਤੁਹਾਡੇ ਕੋਲ ਬਹੁਤ ਕੁਛ ਹੈ, ਤੁਹਾਡੇ ਕੋਲ ਬਹੁਤ ਕੁਛ ਹੈ। ਮੈਂ ਕਿਹਾ ਕੋਈ ਦੇਖਿਆ ਕੋਈ ਸਵਾਲ ਕਿਸੇ ਦਾ ਆਇਆ ਹੋਵੇ ਜਾਂ ਜਿਹੜਾ ਪੁੱਛਣਾ ਹੋਵੇ ਨੀਤੂ ਮੈਮ ਨੂੰ, ਇੱਕ ਵਾਰ ਦੇਖ ਲੈਣਾ ਜੇ ਕਿਸੇ ਨੇ ਕੋਈ ਸਵਾਲ ਕੀਤਾ। ਹਾਂਜੀ ਫਿਰ ਆਪਾਂ ਉਹਨਾਂ ਨੂੰ, ਨੀਤੂ ਮੈਮ ਦੇ ਲਈ ਬਹੁਤ ਸਾਰੇ ਕਮੈਂਟਸ ਜ਼ਰੂਰ ਆਏ ਹੋਏ ਆ ਵੀ ਸਾਡੇ ਨੀਤੂ ਮੈਮ ਫਾਜ਼ਿਲਕਾ ਡਿਸਟ੍ਰਿਕਟ ਦੇ ਸਟਾਰ ਨੇ, ਮਲਟੀ ਟੈਲੈਂਟਡ ਪਰਸਨੈਲਿਟੀ। ਹਾਂਜੀ ਉਹਨਾਂ ਕਿਹਾ ਕਿ ਵੀ ਫਾਜ਼ਿਲਕਾ ਚ ਨਹੀਂ ਚੜੂਗਾ ਨਾ, ਸਟਾਰ ਨੇ ਤੇ ਸਾਰੀ ਜਗ੍ਹਾ ਤੇ ਦਿਸਣਾ ਹੈ, ਜਦੋਂ ਬਾਣੀ ਸਟਾਰ ਹੈ ਗਿਆ ਹੈ ਤੇ ਫਿਰ ਉਹਨੂੰ ਇੱਕ ਜਗ੍ਹਾ ਸੀਮਤ ਨਹੀਂ ਕਰ ਸਕਦੇ। ਹਾਂਜੀ ਨੀਤੂ ਮੈਮ ਮਿਲ ਗਈ ਡਾਇਰੀ? ਹਾਂਜੀ ਜੀ ਹਾਂਜੀ ਆ ਗਏ ਜੀ, ਚਲੋ ਸੁਣਾਓ ਕੁਛ, ਕੱਢੋ ਆਪਣੀ ਪਟਾਰੀ ਚੋਂ ਕੁਛ ਵੱਖਰਾ। ਇਹ ਕਵਿਤਾਵਾਂ ਜੀ ਹੁਣ ਜਿਹੜੀ ਆ ਆਪਾਂ ਸੋਸ਼ਲ ਮੀਡੀਆ ਤੇ ਆ ਗਿਆ ਤਾਂ ਸਿੱਧਾ ਫੇਸਬੁੱਕ ਜਾਂ ਵਟਸਐਪ ਵਗੈਰਾ ਤੇ ਚੜਾ ਦੇਣੇ, ਲੇਕਿਨ ਚਲੋ ਮੈਨੂੰ ਬਹੁਤ ਅੱਛੀ ਲੱਗਦੀ, ਮੈਂ ਫਿਰ ਵੀ ਰੂਬਰੂ ਕਰਾਂਗੀ ਜੀ। ਜੀ ਜ਼ਰੂਰ। ਤੇਰਾ ਕੋਈ ਜਵਾਬ ਨਹੀਂ ਰੱਬਾ, ਤੇਰਾ ਕੋਈ ਜਵਾਬ ਨਹੀਂ ਤੇ ਕੀਤੇ ਦਾ ਹਿਸਾਬ ਨਹੀਂ, ਤੂੰ ਰੰਗ ਨੂੰ ਤਖ਼ਤ ਚੜਾ ਦੇਵੇਂ ਤੇ ਰਾਜਾ ਰੰਗ ਬਣਾ ਦੇਵੇਂ, ਤੂੰ ਤਖ਼ਤੀ ਪਲਟੇ ਪਲ ਵਿੱਚ ਹੀ ਤੇ ਕੋਠੇ ਤੇ ਚੰਨ ਚੜਾ ਦੇਵੇਂ, ਤੈਨੂੰ ਪੁੱਛਦਾ ਕੋਈ ਸਵਾਲ ਨਹੀਂ ਰੱਬਾ, ਤੇਰਾ ਕੋਈ ਜਵਾਬ ਨਹੀਂ ਤੇ ਕੀਤੇ ਦਾ ਹਿਸਾਬ ਨਹੀਂ, ਤੂੰ ਇੱਕ ਦੀਆਂ ਭਰਦਾ ਝੋਲੀਆਂ ਏ ਤੇ ਇੱਕ ਦੀਆਂ ਗੱਠੜੀਆਂ ਖੋਲੀਆਂ ਏ, ਇੱਕ ਖਾਂਦਾ ਘਿਓ ਮਖਾਣਿਆਂ ਨੂੰ ਤੇ ਇੱਕ ਦੀਆਂ ਪੁਸ਼ਤਾ ਰੋਲੀਆਂ ਏ, ਤੂੰ ਕਿਤੇ ਕੋਈ ਦਵਾਲ ਨਹੀਂ ਰੱਬਾ, ਤੇਰਾ ਕੋਈ ਜਵਾਬ ਨਹੀਂ ਤੇ ਕੀਤੇ ਹਿਸਾਬ ਨਹੀਂ, ਤੂੰ ਕਰਮਾਂ ਦਾ ਗੇੜ ਗਿੜਾਉਣਾ ਏ, ਤੂੰ ਸੱਚ ਦਾ ਸਬਕ ਸਿਖਾਉਣਾ ਏ, ਪਾਪ ਪੁੰਨ ਦੇ ਲੇਖੇ ਲਈ ਤੂੰ ਮੋਢੇ ਤੇ ਜੰਮ ਬਿਠਾਉਣਾ ਏ, ਰੱਖਦਾ ਵਹੀ ਤੇ ਕੋਈ ਕਿਤਾਬ ਨਹੀਂ ਰੱਬਾ, ਤੇਰਾ ਕੋਈ ਜਵਾਬ ਨਹੀਂ ਤੇ ਕੀਤੇ ਦਾ ਹਿਸਾਬ ਨਹੀਂ। ਧੰਨਵਾਦ ਜੀ, ਜਵਾਬ ਤੁਹਾਡਾ ਵੀ ਕੋਈ ਨਹੀਂ ਹੈ, ਤੁਹਾਡੇ ਕੋਈ ਜਵਾਬ ਨਹੀਂ ਹੈ, ਬਹੁਤ ਹੀ ਵਧੀਆ ਮੈਮ। ਸੋ ਅਖੀਰ ਵਿੱਚ ਇੱਕ ਸਵਾਲ ਮੈਂ ਪੁੱਛਾਂਗੀ ਕਿ ਪਹਿਲਾਂ ਵੀ ਮੰਚ ਸੰਚਾਲਨ ਹੁੰਦੇ ਆਏ ਆ ਬਹੁਤ ਸਮੇਂ ਤੋਂ, ਹੁਣ ਵੀ ਹੁੰਦੇ ਆ, ਇਹਨਾਂ ਵਿੱਚ ਕਿੰਨਾ ਕੁ ਅੰਤਰ ਆ ਗਿਆ, ਕੀ ਅੰਤਰ ਆਇਆ ਹੈ? ਹਾਂਜੀ ਮੈਮ, ਮੰਚ ਸੰਚਾਲਨ ਪਹਿਲੇ ਓਫੀਸ਼ਲੀ ਜ਼ਿਆਦਾ ਸੀ, ਓਫੀਸ਼ਲੀ ਫਾਰਮੈਲਿਟੀਜ਼ ਜ਼ਿਆਦਾ ਸੀ, ਹੁਣ ਫਾਰਮੈਲਿਟੀਜ਼ ਨਹੀਂ,
ਹੁਣ ਅਸੀਂ ਦੇਖੋ ਮੈਡਮ ਕੁਛ ਆਪਾਂ ਤਿਆਰੀ ਕਰਕੇ ਨਹੀਂ ਬੈਠੇ ਤੁਸੀਂ ਔਰ ਮੈਂ ਜ਼ਿਆਦਾ ਤਿਆਰੀ ਸਾਡੇ ਮਨ ਦੇ ਵਿੱਚ ਹੈ ਅਸੀਂ ਉਹੀ ਚੀਜ਼ਾਂ ਬਾਹਰ ਕੱਢਦੇ ਹਾਂ ਇਹ ਚੀਜ਼ ਮੈਨੂੰ ਲੱਗਦਾ ਜ਼ਿਆਦਾ ਇਫੈਕਟਿਵ ਹੁੰਦੀ ਹੈ ਪਹਿਲੇ ਹਰੇਕ ਚੀਜ਼ ਬੜੀ ਨਾਪੀ ਤੋਲੀ ਹੋਈ ਹੁੰਦੀ ਸੀ ਆ ਵਰਡ ਮੈਂ ਤੋਂ ਜ਼ਿਆਦਾ ਘੱਟ ਵੱਧ ਨਾ ਹੋ ਜੇ ਪਹਿਲੇ ਜੈਂਟਸ ਜਿਹੜੇ ਹੈਗੇ ਆ ਜਿਹੜੇ ਉਹ ਜ਼ਿਆਦਾ ਇਨਵੋਲਵ ਹੁੰਦੇ ਸੀ ਹੁਣ ਬਿਲਕੁਲ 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 ਔਰ ਲੜਕੀਆਂ ਦੀ ਆਵਾਜ਼ ਜਿਹੜੀ ਹੈ ਆਪਾਂ ਕਹਿ ਦਿੰਦੇ ਹਾਂ ਸ਼੍ਰਿਲ ਹੁੰਦੀ ਹੈ ਹਨਾ ਸ਼ਾਇਦ ਸ਼੍ਰਿਲ ਹੁੰਦਾ ਉਹ ਚੀਜ਼ਾਂ ਇਫੈਕਟਿਵ ਹੋ ਚਲੀਆਂ ਨੇ ਅੱਗੇ ਤੋਂ ਜ਼ਿਆਦਾ ਅਸੀਂ ਪੰਜਾਬੀ ਬੜੀ ਪੁਰਾਣੀ ਗੱਲ ਜਿਵੇਂ ਜਲੰਧਰ ਦੂਰਦਰਸ਼ਨ ਤੇ ਮੈਂ ਅੱਜ ਹੀ ਗੱਲ ਕਰ ਰਹੀ ਸੀ ਕਿ ਨਿਊਜ਼ ਜਦੋਂ ਆਉਂਦੀ ਸੀ ਨਾ ਤਾਂ ਇੱਕ ਭਾਈ ਸਾਹਿਬ ਜੀ ਮਤਲਬ ਬੜੇ ਸੋਹਣੇ ਜਿਹੇ ਤਰੀਕੇ ਨਾਲ ਬੈਠ ਕੇ ਬੈਠੇ ਹੁੰਦੇ ਸੀ ਅੱਜ ਅਸੀਂ ਦੇਖਦੇ ਹਾਂ ਬੜਾ ਹੀ ਖਬਰ ਦੇਖਣ ਤੇ ਮਜ਼ਾ ਆ ਰਿਹਾ ਹੁੰਦਾ ਹੈ ਤਾਂ ਸਮੂਥ ਹੋ ਗਈ ਹੈ ਐਵੇਂ ਫਰਕ ਆਇਆ ਜੀ ਖਬਰ ਕੁਛ ਵੀ ਨੀ ਹੁੰਦੀ ਹੈ ਨਾ ਛੋਟੀ ਜਿਹੀ ਖਬਰ ਹੁੰਦੀ ਨਹੀਂ ਉਹਨੂੰ ਚੀਕ ਚੀਕ ਕੇ ਚੀਕ ਚੀਕ ਕੇ ਉਹਨੂੰ ਵੱਖਰਾ ਹੀ ਰੂਪ ਦੇ ਤੇ ਦੂਸਰਾ ਇੱਕ ਗੱਲ ਜਿਹੜੇ ਕੁੜੀਆਂ ਦੀ ਗੱਲ ਕਹੀ ਉਹ ਬਹੁਤ ਸਹੀ ਗੱਲ ਹੈ ਪਹਿਲਾਂ ਇੰਨੇ ਮੌਕੇ ਨਹੀਂ ਸੀ ਕੁੜੀਆਂ ਵਾਸਤੇ ਕੁੜੀਆਂ ਖੁਦ ਵੀ ਸ਼ਰਮਾਉਂਦੀਆਂ ਸਟੇਜ ਤੇ ਆਉਣ ਵਾਸਤੇ ਜਿਵੇਂ ਕਿ ਮੰਨ ਲਓ ਕਵਿਤਰੀ ਹੈ ਹਨਾ ਕਵੀ ਕਵਿਤਰੀ ਦਾ ਆਉਣਾ ਇੱਕ ਔਰਤ ਦਾ ਕਵਿਤਾ ਲਿਖਣਾ ਹੀ ਬੜਾ ਅਜੀਬ ਸਮਝਿਆ ਜਾਂਦਾ ਸੀ ਤੇ ਹੁਣ ਤੇ ਮੈਨੂੰ ਲੱਗਦਾ ਵੀ ਜ਼ਿਆਦਾਤਰ ਕਵਿਤਰੀਆਂ ਜੇ ਮਾਸਟਰਾਣੀਆਂ ਬਾਹਲੀਆਂ ਹੋ ਗਈਆਂ ਉਸੇ ਤਰ੍ਹਾਂ ਕਵਿਤਰੀਆਂ ਵੀ ਹੁਣ ਬਾਹਲੀ ਹੋ ਗਈਆਂ ਇੱਕ ਗੱਲ ਦੱਸਾਂ ਹੁਣੇ ਦੀ ਗੱਲ ਹੀ ਹੈ ਮੈਂ ਹੈਗੀ ਵੀ ਆਪਾਂ ਲੇਡੀਜ਼ ਬੈਠੀਆਂ ਰੁਕਿਆ ਨੀ ਜਾਂਦਾ ਬੋਲਣ ਤੋਂ ਮੈਂ ਗੱਲ ਕਰ ਰਹੀ ਸੀ ਕਿ ਬੜਾ ਹੀ ਫਰਕ ਸੀ ਪਹਿਲੇ ਹੁਣ 2 ਸਾਲਾਂ ਦੇ ਵਿੱਚ ਮੈਂ ਨਿਕਲ ਕੇ ਬਾਹਰ ਆਈ ਮੈਂ ਬਾਰ ਬਾਰ ਇਹ ਗੱਲ ਕਹਿ ਰਹੀ ਹਾਂ ਲੇਕਿਨ ਹਾਲੇ ਵੀ ਮੈਂ ਥੋੜਾ ਜਿਹਾ ਪਿੱਛੇ ਕਲਮਾ ਦਾ ਕਾਫਲਾ ਆਪਣਾ ਬਹੁਤ ਅੱਛਾ ਗਰੁੱਪ ਚੱਲ ਰਿਹਾ ਜਿਹਦੇ ਚ ਅਸੀਂ ਸ਼ਾਇਰੀ ਆਪਣੀ ਲਿਖ ਕੇ ਪਾਉਣੇ ਔਰ ਮੈਂ ਵੀ ਕਿਸੇ ਤੋਂ ਪ੍ਰਭਾਵਿਤ ਹੋ ਕੇ ਆਪਦੀ ਇੱਕ ਫੋਟੋ ਤੇ ਸ਼ਾਇਰੀ ਜਿਹੜੀ ਹੈ ਉਹ ਪਾ ਦਿੱਤੀ ਹੈ 2 ਫੋਟੋਸ ਪਾਈਆਂ ਆਪਣੀਆਂ ਔਰ 2 ਸ਼ਾਇਰੀ ਦੀਆਂ ਪਾਈਆਂ ਲੇਕਿਨ ਕੁਛ ਕੱਲ ਦੀ ਗੱਲ ਹੀ ਹੈ ਕਿ ਮੇਰੇ ਮਨ ਚ ਕੁਛ ਹੋਇਆ ਹੋਇਆ ਇੰਨੇ ਦਿਨਿਆਂ ਸਾਹਮਣੇ ਫਿਰ ਮੇਰੀ ਫੋਟੋ ਚਲੀ ਜੀ ਮੈਨੂੰ ਤਾਂ ਕੋਈ ਜਾਣਦਾ ਵੀ ਨਹੀਂ ਤੁਸੀਂ ਦੇਖੋਗੇ ਮੇਰੀਆਂ ਫੋਟੋਜ਼ ਉੱਥੋਂ ਡਿਲੀਟ ਨੇ ਮੈਂ ਡਿਲੀਟ ਕਰ ਚੁੱਕੀ ਉਹ ਵੀ ਅਜੇ ਮਤਲਬ ਉਹ ਮਨ ਚੋ ਨਿਕਲੀ ਨਹੀਂ ਹੈ ਚੀਜ਼ ਉਹਦੀ ਵਜ੍ਹਾ ਤੁਸੀਂ ਨਹੀਂ ਹੋ ਉਹਦੀ ਵਜ੍ਹਾ ਇਹ ਸਮਾਜ ਹੈ ਉਹ ਸਾਨੂੰ ਇਹ ਕਰਨ ਲਈ ਕਿ ਯਾਰ ਇਹੋ ਜਿਹੀਆਂ ਘਟਨਾਵਾਂ ਇਹ ਨਹੀਂ ਕਿ ਹੁੰਦੀਆਂ ਪਈਆਂ ਵਾ ਬੇਸ਼ੱਕ ਔਰਤ ਬਾਹਰ ਆਈ ਹੈ ਪਰ ਉਹਦੀਆਂ ਮੁਸ਼ਕਲਾਂ ਵੀ ਓਨੀਆਂ ਹੀ ਵਧੀਆਂ ਹੈ ਇਹ ਨਹੀਂ ਸੋਚ ਸਕਦੇ ਕਿ ਮੈਂ ਫੋਟੋ ਪਾ ਦਿੱਤੀ ਹੈ ਤੇ ਮੈਨੂੰ ਪ੍ਰੋਬਲਮ ਨਹੀਂ ਆਈ ਮੈਨੂੰ ਬਹੁਤ ਸਾਰੀਆਂ ਮਤਲਬ ਲੇਡੀਜ਼ ਜਿਹੜੀਆਂ ਪਾਉਂਦੀਆਂ ਉਹਨਾਂ ਨੂੰ ਹਮੇਸ਼ਾ ਪ੍ਰੋਬਲਮਸ ਆਉਂਦੀਆਂ ਤੇ ਅੱਗੋਂ ਕਿਹਾ ਜਾਂਦਾ ਅੱਛਾ ਹੋਰ ਪਾਓ ਫੋਟੋ ਅੱਛਾ ਹੋਰ ਪਾ ਲਓ ਫੋਟੋ ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਸਾਡੇ ਤੇ ਇਹ ਬੰਦਿਸ਼ਾਂ ਕਾਹਦੇ ਵਾਸਤੇ ਆ ਸਾਡਾ ਕੀ ਕਸੂਰ ਹੈ ਜੇਕਰ ਇੱਕ ਆਦਮੀ ਪਾ ਸਕਦਾ ਹੈ ਉਹਨੂੰ ਕੋਈ ਟੈਨਸ਼ਨ ਨਹੀਂ ਹੈ ਤੇ ਸਾਡੇ ਲਈ ਮਤਲਬ ਅਜੇ ਵੀ ਉਹ ਚੀਜ਼ ਨਹੀਂ ਆਈ ਅਜੇ ਵੀ ਸਾਡੀ ਸੋਚ ਸਾਡਾ ਸਮਾਜ ਅਜੇ ਵੀ ਕਾਫੀ ਪਿੱਛੇ ਹੈ ਇਸ ਮਾਮਲੇ ਦੇ ਵਿੱਚ ਤੇ ਜਿਵੇਂ ਤੁਸੀਂ ਫੋਟੋ ਪਾ ਕੇ ਡਿਲੀਟ ਕਰ ਦੇਣਾ ਇਹ ਡਰ ਹੀ ਹੈ ਤੇ ਇਹ ਡਰ ਕੋਈ ਤੁਹਾਡਾ ਨਜਾਇਜ਼ ਨਹੀਂ ਹੈ ਵਾਕਈ ਡਰਨ ਵਾਲੀ ਗੱਲ ਹੋ ਜਾਂਦੀ ਹੈ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਤੇ ਸਾਨੂੰ ਬੜਾ ਬਹਾਦਰੀ ਦੇ ਨਾਲ ਬੜੀ ਨਿਡਰਤਾ ਦੇ ਨਾਲ ਸਾਹਮਣੇ ਆਉਣਾ ਪੈਂਦਾ ਹੈ ਤੇ ਮੈਂ ਇਹੀ ਉਮੀਦ ਕਰਦੀ ਹਾਂ ਕਿ ਅਸੀਂ ਸਭ ਲੇਡੀਜ਼ ਜਿਹੜੀਆਂ ਵਾ ਅਸੀਂ ਪਿੱਛੇ ਨਹੀਂ ਹਟਣਾ ਅਸੀਂ ਅੱਗੇ ਹੀ ਆਉਣਾ ਹੈ ਅਸੀਂ ਗਲਤ ਨਹੀਂ ਕਰਦੇ ਤੇ ਸਾਨੂੰ ਕੋਈ ਕੁਛ ਕਹਿ ਨਹੀਂ ਸਕਦਾ ਸਿੱਧੀ ਸਾਫ਼ ਜਿਹੀ ਗੱਲ ਹੈ ਤੇ ਇਸ ਹਾਂਜੀ ਤੁਸੀਂ ਤਾਂ ਇੱਕ ਮਿਸਾਲ ਹੋ ਮੈਂ ਮਿਸਾਲ ਮੰਨਦੀ ਹਾਂ ਜਿਹੜੇ ਵੀ ਲੇਡੀਜ਼ ਚਾਹੇ ਉਹ ਪਰਦੇ ਦੇ ਉੱਪਰ ਕੰਮ ਕਰ ਰਹੇ ਨੇ ਜਾਂ ਪਿੱਛੇ ਕੰਮ ਕਰ ਰਹੇ ਨੇ ਇੱਕ ਮਿਸਾਲ ਨੇ ਆਪ ਜੀ ਨੂੰ ਦੇਖ ਕੇ ਹੀ ਦਿਲ ਕਰਦਾ ਹੈ ਤੁਹਾਨੂੰ ਪਹਿਲੇ ਪ੍ਰੋਗਰਾਮ ਦੇ ਵਿੱਚ ਅਸੀਂ ਦੇਖਿਆ ਸੀ ਬਹੁਤ ਜਿੰਨਿਆਂ ਨੂੰ ਦੇਖਿਆ ਔਰ ਬਾਅਦ ਚੋਂ ਮਨ ਦੇ ਵਿੱਚ ਹੋਇਆ ਕਿ ਅਸੀਂ ਵੀ ਕੁਛ ਕਰੀਏ ਔਰ ਇੱਕ ਲੀਹ ਬਣ ਗਈ ਹੈ ਕਿ ਮਤਲਬ ਤੁਹਾਨੂੰ ਦੇਖ ਕੇ ਅਸੀਂ ਵੀ ਸਿੱਖਦੇ ਹਾਂ ਮੈਂ ਮੰਨਦੀ ਹਾਂ ਕਿ ਜਿੰਨੀਆਂ ਵੀ ਲੇਡੀਜ਼ ਨੂੰ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਮੈਂ ਉਹਨਾਂ ਤੋਂ ਪ੍ਰਭਾਵਿਤ ਹੋਈ ਹਾਂ ਔਰ ਅੱਜ ਵੀ ਕੋਈ ਵੀ ਅਗਰ ਲੜਕੀ ਨਿਕਲ ਕੇ ਆਉਂਦੀ ਹੈ ਤਾਂ ਮੈਨੂੰ ਮੇਰੇ ਚ ਮੈਂ ਦੇਖਣ ਲੱਗ ਪੈਂਦੀ ਹਾਂ ਕਿ ਉਹ ਦੇਖੇ ਬਿਲਕੁਲ ਬਿਲਕੁਲ ਅਸੀਂ ਇੱਕ ਦੂਜੇ ਦਾ ਹੌਸਲਾ ਬਣਨਾ ਹੈ ਬਿਲਕੁਲ ਇਸਨੇ ਕਾਫਲਾ ਬਣਨਾ ਹੈ ਫਿਰ ਅਸੀਂ ਫੋਟੋਆਂ ਵੀ ਪਾਵਾਂਗੇ ਫਿਰ ਨਹੀਂ ਸਾਨੂੰ ਕੋਈ ਰੋਕਦਾ ਫਿਰ ਡਰਨਾ ਵੀ ਨਹੀਂ ਆ ਠੀਕ ਹੈ ਜੀ ਹਾਂਜੀ ਬਲਜਿੰਦਰ ਮੈਮ ਕੋਈ ਸਵਾਲ ਹੈ ਤੁਹਾਡਾ ਨਹੀਂ ਜੀ ਕੋਈ ਸਵਾਲ ਨਹੀਂ ਮੈਮ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਖੂਬਸੂਰਤ ਗੱਲਬਾਤ ਹੋਈ ਬਹੁਤ ਕੁਛ ਸਿੱਖਿਆ ਤੁਹਾਡੇ ਤੋਂ ਮਨ ਸੰਚਾਲਨ ਦਾ ਤੇ ਮੈਨੂੰ ਲੱਗਦਾ ਵੀ ਬੱਚੇ ਮੇਰੇ ਵੀ ਮਨ ਸੰਚਾਲਨ ਹੁਣ ਬਹੁਤ ਵਧੀਆ ਕਰਨਗੇ ਤੇ ਮੈਂ ਆਪ ਵੀ ਬਹੁਤ ਵਧੀਆ ਤੁਹਾਡੇ ਵਾਂਗੂ ਕਰਨਾ ਸ਼ੁਰੂ ਕਰ ਦਾਂਗੀ ਬਹੁਤ ਵਧੀਆ
हाँ जी, हुण मैं चाहांगी कि डॉक्टर कुलदीप सिंह दीप जी साढ़े हाजिर हो जाण, कोई सवाल है वो मैडम आप। किसी से पहला और पूछ लो किसी का, बाकी साथियों के बीच। हाँ जी, जे कोई नाल साडे नाल जिन्हें जुड़े है, जेकर किसी का कोई भी सवाल है जां साडे एडमिन साथी जेडे साडे नाल जुड़े हुए है उन्हां दा कोई सवाल है ते प्लीज वो जरूर साडे नाल सांझा करो। हाँ जी, कोई किसी का कोई सवाल नहीं है। हाँ जी मैडम, सत श्रीकाल जी। सत्या सर जी। मैं मैडम जी तो ये इस सवाल पूछना चाहना है जी कि मंच संचालन जो तुसी शुरू किया उस दे विच चलो लगातार परिपक्वता आ रही है, परिपक्व तुसी हो रहे हो, कोई ऐदां दी घटना जरूर सांझी करो जिन्हें थोनू सब तो वध हौसला दिता कि हाँ ये काम तो हुण मैं करना ही करना है, मैं कर सकदी हाँ, कोई ऐदां दी घटना तुहाडी कोई होवे याद। जी, सर बहुत सारिया अजिहिया चीजा है ने जिहड़ी मनु च जोड़ के रख दिंदिया है, कुछ खट्टिया कुछ मिठिया यादा है। तुसी मोटिवेशन की गल की, हौसले की गल की, तो जरूर करांगी। मैं अपनी गुरु मैडम बलदीप कौर संधु जी नूं मंदी हाँ जिन्होंने मैनू इस रस्ते लगाया है। सिर्फ एक फोन से मेरी आवाज सुन के उन्होंने मैनू कह दिता कि नीतू जी सानू तुहाडी होस्टिंग चाहिए है, और मैं डरपोक किस्म की लड़की और स्टेज से आना बहुत वड्डी गल सी। दीदी मैनू कहंदी कि तुसी नाल बैठना नीतू, मैं बोलांगी ज्यादा तुसी विचो कोई कोई गल करना, तुहाडे शेयर बहुत अच्छे हुंदे, तुसी एक अद्धा शेयर बोल लिया करना। मैं सर उन्हां दे नाल 3-4 हफ्ते लगातार हर मतलब एक दिन एक वीक दे विच एक दिन मैं उन्हां दे नाल बैठना शुरू किया। एक बार दीदी मौजूद नहीं सी और मैनू पूरे दे पूरे प्रोग्राम की जिम्मेवारी मिल गई और मैं घबरा गई। नहीं, बीपीओ सर, दो बीपीओ साहिबान साढ़े आ रहे सी कि नीतू जी तुसी होस्ट करना है। मैं मना करता, दीदी जी मैं नहीं कर सकती, मैं वो भी अपने बीपीओ के नाल गल करा, मैं नहीं कर सकती, बहुत डर गई और मेरी अखा चो पानी भी चल पैंदा हुंदा सी जब मैं किसी नाल गल करदी तो सर मैं डरदी बहुत सी। और दीदी मैनू कहंदे ने तू मेरी शेरनी है, शेरनी चल बैठ जाओ, जा सामने मैं तेरे नाल आ, जिते तेन मुश्किल आई मैं जिथे मर्जी होवांगी मैं ज्वाइन कर जाऊंगी। और सर मैं अपने बीपीओ जिन्हां दे अंडर मैं काम कर रही सी उन्हां दे सामने बैठ के गल की। दीदी ने मैनू लिख के भेजा, बिगनिंग लिख के भेजी कि बेटा तू शुरू तू आ करना है, बाकी सारे चीजा तेन क्वेश्चन पता ही नहीं। और जो दीदी ने लिखा सी मैनू लगता मैं वो देख ही नहीं पाई। मैं जो शुरू किया एक हौसला सी कि पिछे मेरे दीदी बैठे है, तो कई छोटी छोटी गलतियां उन्होंने मैनू सुधार किया और मेरा प्रोग्राम बेस्ट प्रोग्राम रहा। मंच संचालन करते हो हिंदी का टच पंजाबी आ जाता है, होड़े कनौड़े का अज भी देखा भी काफी थोड़ा जा रहा है डिफरेंस, दूर करने बारे कोई स्पेशल तैयारी वगैरह कर रहे हो, कोई जो कोई पंजाबी किताबां पढ़नी या स्पेशल कढ़ के उच्चारण करके देखना, इस तरह की कोई तैयारी कर रहे हो जी? सर मेरी तैयारी मेरे बच्चे ही करवा रहे हैं, छोटे छोटे बच्चे। मैं हमेशा एक अकेडमी सर चलांदी सी मैं जिहदे च मैं एमए दे बीए दे बच्चे मैं जिहड़े करवांदी सी, हुण टीचर्स लगे तां बहुत सारे, अज मैं गल कर रही सी बहुत सारे मिठाई दे डब्बे मैनूं आए क्योंकि साडे मैडम ने उन्होंने मैनूं सानू इन्नी शिक्षा दिती। लेकिन जदों मैं प्राइमरी शिक्षा दे विच आ गई सर ऊड़े आड़े दी समझ तां असल च उदों ही लगी मैनूं कि मतलब इस चीज़ नूं एवें पढ़ना करना है, पता ही नहीं सीगा क्या चीजा होड़े कनोड़े का पता नहीं सी। हुण जिवें जिवें फर्स्ट सैकंड क्लास तो बच्चों के नाल खुद पढ़ रही हां सर जी। और कोई सवाल साढ़े नाल सुनील कुमार जी मैडम शामिल ने जी। उन्हां नूं जरूर पूछना चाहूंगा। सुनील कुमार सर, सुनील कुमार सर मेरी आवाज सुन रहे हो? सर पहला तो तुहाडा बहुत बहुत स्वागत है। अपन तीन लेडी एंकरिंग करन वालियां दे नाल बैक साइड ते सी आपां दोनों, इस करके आपां ऑन स्टेज नहीं हो सके हैगे, हुण आपां ऑन स्टेज होना है। ते तुहानूं मैं पुछना चाहुंदा वी सर मैडम दे अंदर बहुत कमाल दी चेंज आई ए कोरोना पीरियड दे विच, जिवें इन्हां ने भी दस्या ते आपां भी महसूस कीता सारिआं ने, मतलब तुहानूं की चेंज लगदा है इस एंकरिंग तो पहलां दी स्टेज मैडम दी ते एंकरिंग तो बाद
मैडम दे विच जां मैडम करके तुहाडे तुहाडे अंदर जां तुहाडे परिवार दे अंदर की चेंजेस तुसीं महसूस कीतियां? सर सब तो पहला तां सारयां नूं सति श्री अकाल बुलाना चाहूंगा मैं। हां जी सति श्री अकाल जी। ते तुसीं सवाल मेरे तो पुछया है कि मैडम दे एंकरिंग तो पहला ते एंकरिंग तो बाद विच की मतलब की चेंजेस आई है जी। मैं हुण तुहानूं दसना चाहना भी जिथे भी मैं जाना मार्केट विच जाना जिथे भी जाना तां मैनूं इही कहिंदे ने कि रंग एफ मैडम दी जिहड़े हसबंड आ रहे ने। बहुत अच्छा। रंग एफ टीम दे जिहड़े एंकर ने होस्ट ने उहनां दे हसबंड दे नाम नाल मैनूं जाणिया जांदा है। ते मैं बहुत माण महसूस करदा कि मैं अज इहनां दे बदौलत ही जिहड़ा माण महसूस कीता है। क्या बात है, बहुत बहुत वधिया। वैसे ये भी एक बहुत कमाल दी चेंज है जदों आपां बदलाव दी गल करदे हां। पति पत्नी का रिश्ता जरा वह भी नवे दौर दे विच प्रवेश कर रहा है। आम तौर पर पति की प्राप्ति से पत्नियां तो बहुत सारा माण महसूस कर दिया ने, बहुत पहला तो ही कर दिया ने, पर पत्नियां की प्राप्तियां से पति आम तौर पर माण महसूस करते नहीं, सगो इनफीरिटी का शिकार हो जाते हैं। ये साढ़े समाज का बहुत बड़ा दुखांत है। मतलब जदों उन्होंने ये लगता है कि क्योंकि आम तौर पर मनिया जाता है कि पत्नी की जिहड़ी होंद है वो पति के अंडर है, वो बराबर नहीं हैगी। तो जो कोई पत्नी बराबर आउंदी है जां बराबर तो अगे जाती है तो आम तौर पर इनफिनिटी कंपलैक्स आते हैं। पर जिवें सुनील कुमार होरां ने यह गल कही है, बहुत खूबसूरत गल है अपने आप दे विच कि इस गल दे विच माण महसूस करना कि मैं नीतू अरोड़ा का पति हाँ, उन्होंने समाज के इस रूप के जाने जाना तो इस स्टेटस में मानना एक मतलब बहुत पॉजिटिव गल है। तो मैं लगता है कि यह गल ये तो काफ़ी कुछ सीखा जा सकता है जिहड़े मतलब मर्द प्रधान समाज है साडा, कि किवें असी एक मनुख के तौर पर अपने पार्टनर दीयां प्राप्तियां नूं मान सकते हैं ते उन्हां दी बदौलत भी अपने आप नूं वड्डा महसूस कर सकते हैं। आम तौर पर औरत तां वड्डा महसूस करती आई है अपने पति दे नाल, पर जिहड़े पति ने वह अपनी औरतों दीयां प्राप्तियां करके वड्डा महसूस करन, ये चेंज साडे समाज दे विच जिहड़ी आ रही है, मैं सुनील कुमार राही महसूस कर रहा। तो तुहानूं मैडम मैं बधाई भी देनी चाहूँगा इस गल लई। आम तौर पर इहो जिहे जिहड़े हालात ने परिवारां दे विच मिलदे नहीं, जिहड़ियां औरतां अदबी खेत्र च प्रवेश करदियां ने जां एंकरिंग दे खेत्र च प्रवेश करदियां ने तो उन्होंने परिवार वालों बहुत किस्म के चैलेंजेस होंगे ने। कई बार उन्होंने रोकया जाता है जा उन्होंने बड़े तरह के कंपलैक्स का शिकार हो जाए ने, वो सोसायटी वालों तो होंगे होंगे ने, घर घर वालों भी हो जाए ने। चलो खैर तुम बहुत सोहनिया गल् की मैडम नीतू अरोड़ा, मैं कुछ गल्ला तो एक्सटेंशन के करना चाहूँगा कि कई कॉलेज यूनिवर्सिटिया ने एंकरिंग के डिप्लोमे शुरू करते। डॉक्टर सतीश कुमार वर्मा का एंकरिंग खेत्र के बहुत बड़ा नाँ है, जिहड़े जिन्हां ने मतलब समाज दे विच प्रोफेशनल एंकरिंग कीती ते जिन्हां ने एंकरिंग दे कलाकार जिन्ने गायक जिन्ने पैसे भी लए किसी दौर दे विच। जे कला जे गायक 15,000 लैंदा सी तां वर्मा सर एंकरिंग दे भी 15,000 लैंदे सी कि जिवें इत्थों एंकरिंग इन्ने पैसे लाऊंगा। तां कुछ लोग ने जिवें आशा शर्मा लेडी दे विचों एक नाम है बहुत बड़ा साढ़े कोले, जिन्हां ने प्रोफेसर मोहन सिंह मेले की स्टेज अज तो 30 साल पहला करनी शुरू की सी, ते बहुत सारे लोग प्रोफेसर मोहन सिंह मेले के कलाकारां दी बजाय मैडम आशा नूं सुनन जांदे हुंदे सी कि आशा शर्मा की कमेंटरी उन्हां दी एंकरिंग सुन के आउणी है। बाद दे विच सद्दी ने भी वह मुकाम हासिल किया ते होर बहुत सारे लोग ने जिहड़े जिहड़े इस खेत्र दे विच जिन्हां ने प्रोफेसनल पद्धर ते काम किया। इतों ही पता लगता है कि एंकरिंग दे विच कैरियर नूं प्रोफेशनल पद्धर ते ज्वाइन किया जा सकता है। स्टेज एंकरिंग ते टीवी रेडियो की एंकरिंग जां होर कोई भी इलैक्ट्रॉनिक मीडिया जिवें यूट्यूब है उहते एंकरिंग ते बहुत सारिया शेड्स ने इहदियां। ते डॉक्टर सतीश कुमार वर्मा होर ने पटियाले खालसा कॉलेज दे विच ते चंडीगढ़ एस डी कॉलेज दे विच बकायदा एंकरिंग दे डिप्लोमे शुरू कराते हुण, उत्थे बच्चे एंकरिंग नूं एज सबजैक्ट पढ़ते हैं। उत्थे मैं भी एज रिसोर्स परसन जाके आया, उन्होंने लैक्चर दे के आया, वर्मा सर तो अक्सर जाते ही जाते हैं उन्होंने थावां ते। सो मतलब कहने का भाव है कि एंकरिंग अगले दौर का एक कैरियर है। मैं लगभग हर साल अपने स्कूल के बच्चों ने एंकरिंग के कंपीटिशन करवाना, एंकरिंग के कमेंटरी के होर यह नवे कंपीटिशन न्यूज रीडिंग के कंपीटिशन मैं अपने स्कूल के हर साल बच्चों के करवाना। मैं लगता हूँ कि कविता कहानियों के नाल इन चीज़ों के कंपीटिशन भी होने चाहिए ने।
ਸੋ ਆਪਾਂ ਨੂੰ ਇਹਨੂੰ ਇੱਕ ਨਵੇਂ ਕੈਰੀਅਰ ਦੇ ਤੌਰ ਤੇ ਨਵੇਂ ਪ੍ਰੋਫੈਸ਼ਨ ਦੇ ਤੌਰ ਤੇ ਵੀ ਲੈਣਾ ਚਾਹੀਦਾ ਹੈ ਜਿਹਦੇ ਵਿੱਚ ਲੇਡੀਜ਼ ਇਹ ਗੱਲ ਠੀਕ ਹੈ ਕਿ ਪਹਿਲਾਂ ਘੱਟ ਅੱਗੇ ਆ ਰਹੀਆਂ ਸੀ ਤੇ ਹੁਣ ਬਹੁਤ ਵੱਡੀ ਗਿਣਤੀ ਚ ਅੱਗੇ ਆ ਰਹੀਆਂ ਨੇ ਤੇ ਇਹਦਾ ਸਵਾਗਤ ਕਰਨਾ ਬਣਦਾ ਹੈ ਸੋ ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ ਇੱਕ ਔਰਤ ਦੇ ਤੌਰ ਤੇ ਕੀ ਮੁਸ਼ਕਲਾਂ ਆਉਂਦੀਆਂ ਨੇ ਕੁੜੀਆਂ ਵਾਸਤੇ ਕੀ ਚੈਲੰਜ ਨੇ ਪਰ ਇਸ ਸਭ ਦੇ ਬਾਵਜੂਦ ਇਹ ਚੰਗੀ ਗੱਲ ਹੈ ਕਿ ਇਸ ਵੇਲੇ ਕੁੜੀਆਂ ਅੱਗੇ ਆ ਰਹੀਆਂ ਨੇ ਤੇ ਤੁਹਾਡੇ ਵਰਗੇ ਲੋਕ ਜਿਹੜੇ ਅੱਗੇ ਆ ਰਹੇ ਨੇ ਉਹ ਵੱਖ ਵੱਖ ਚੈਨਲ ਤੇ ਐਂਕਰਿੰਗ ਕਰ ਰਹੇ ਨੇ ਇਹ ਸਾਡੇ ਸਮਾਜ ਦਾ ਮਾਣ ਹੈ ਜਿਹੜੇ ਜਿੱਥੋਂ ਤੱਕ ਸਿੱਖਣ ਸਿਖਾਉਣ ਤੇ ਕਮੀਆਂ ਦੀ ਗੱਲ ਹੁੰਦੀ ਹੈ ਹਰ ਬੰਦੇ 'ਚ ਹੀ ਹੁੰਦੀਆਂ ਨੇ ਇਹ ਤੁਹਾਨੂੰ ਉਹ ਪ੍ਰੋਫੈਸ਼ਨ ਆਪਣੇ ਆਪ ਹੀ ਟ੍ਰੇਨਡ ਕਰਦਾ ਇਸ ਵੇਲੇ ਵਿੱਚ ਕੋਈ ਵੀ ਬੰਦਾ ਕਦੇ ਵੀ ਮੁਕੰਮਲ ਸਿੱਖ ਕੇ ਨਹੀਂ ਆ ਸਕਦਾ ਹੁੰਦਾ ਜਦੋਂ ਤੁਸੀਂ ਜਦੋਂ ਤੁਹਾਨੂੰ ਕੁਛ ਕਰਨਾ ਪੈਂਦਾ ਉਹ ਲੋੜ ਤੁਹਾਨੂੰ ਸਿਖਾ ਦਿੰਦੀ ਹੈ ਤੇ ਤੁਸੀਂ ਇਹ ਮਹਿਸੂਸ ਕਰਦੇ ਹੋਵੋਗੇ ਸਾਰੇ ਜਣੇ ਜਿਹੜੇ ਤੁਸੀਂ ਮੇਰੇ ਸਾਹਮਣੇ ਹੋ ਚਾਹੇ ਰੁਪਿੰਦਰ ਹੈ ਚਾਹੇ ਬਲਜਿੰਦਰ ਮੈਡਮ ਹੈ ਚਾਹੇ ਨੀਤੂ ਹੈ ਗੁਰਨੈਬ ਹੋਰੀ ਨੇ ਸਾਰੇ ਈਵਨ ਮੈਂ ਵੀ ਬਹੁਤ ਸਾਰੇ ਲੋਕਾਂ ਤੋਂ ਐਂ ਸਿੱਖਿਆ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਤੁਸੀਂ ਕੁਝ ਕਰਨਾ ਹੈ ਤਾਂ ਉਹਦੇ ਵਿੱਚ ਕਮੀਆਂ ਨੇ ਕਮੀਆਂ ਤੋਂ ਬਾਅਦ ਫਿਰ ਤੁਸੀਂ ਸਿੱਖਦੇ ਹੋ ਫਿਰ ਹੀ ਟ੍ਰੇਨਡ ਹੁੰਦੇ ਹੋ ਹੌਲੀ ਹੌਲੀ ਇੱਕੋਦਮ ਟ੍ਰੇਨਡ ਹੋ ਕੇ ਕੋਈ ਬੰਦਾ ਨਹੀਂ ਆਉਂਦਾ ਹੈਗਾ ਪ੍ਰੋਫੈਸ਼ਨ ਆਪਣੇ ਆਪ ਸਿਖਾਉਂਦਾ ਹੈ ਜੋ ਆਪਾਂ ਲਗਾਤਾਰ ਸਿੱਖਦੇ ਰਹਿੰਦੇ ਹਾਂ ਅੱਜ ਵੀ ਸਿੱਖ ਰਹੇ ਹਾਂ ਅੱਜ ਤੋਂ 10 ਸਾਲਾਂ ਬਾਅਦ ਵੀ ਸਿੱਖਦੇ ਰਹਾਂਗੇ ਤੇ ਬਾਕੀ ਦੇ ਬੜੀਆਂ ਸ਼ੇਡਸ ਨੇ ਆਪਾਂ ਹੋਸਟਿੰਗ ਦੀ ਗੱਲ ਕੀਤੀ ਐਂਕਰਿੰਗ ਦੀ ਗੱਲ ਕੀਤੀ ਦੋਨਾਂ ਦੇ ਫਰਕ ਦੀ ਗੱਲ ਕੀਤੀ ਇਹ ਵੀ ਬੜੇ ਸਿਧਾਂਤਕ ਮਸਲੇ ਨੇ ਬੇਸਿਕਲੀ ਤਾਂ ਹੋਸਟ ਉਦੋਂ ਹੁੰਦਾ ਜਦੋਂ ਸਾਹਮਣੇ ਇੱਕ ਗੈਸਟ ਹੁੰਦਾ ਹੈ ਉਦੋਂ ਅਸੀਂ ਹੋਸਟ ਹੁੰਦੇ ਹਾਂ ਜਦੋਂ ਤੁਸੀਂ ਇੱਕ ਵੱਡੀ ਭੀੜ ਨੂੰ ਕਰਾਊਡ ਨੂੰ ਕੁਛ ਕਰ ਰਹੇ ਹੋ ਉਦੋਂ ਤੁਸੀਂ ਐਂਕਰ ਹੁੰਦੇ ਹੋ ਇਹ ਵੀ ਇਹਦਾ ਇੱਕ ਟੈਕਨੀਕਲ ਫਰਕ ਹੈ ਸੋ ਇਹਦੇ ਵਿੱਚ ਬੜਾ ਕੁਝ ਹੈ ਸਿਧਾਂਤਕ ਤੌਰ ਤੇ ਕਦੇ ਆਪਾਂ ਫਿਰ ਗੱਲਾਂ ਕਰਾਂਗੇ ਡਿਟੇਲ ਦੇ ਵਿੱਚ ਇਹਦੇ ਬਾਰੇ ਕਿ ਇਹਦਾ ਸਿਧਾਂਤਕ ਪਹਿਲੂ ਕੀ ਹੈ ਇਹਦੇ ਰੂਪ ਕਿਹੜੇ ਨੇ ਇਹਦੀਆਂ ਫਾਰਮਸ ਕਿਹੜੀਆਂ ਨੇ ਸੋ ਤੁਸੀਂ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਸਾਡੇ ਦੋਨੇ ਹੋਸਟਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਆਪਣੇ ਗੈਸਟ ਨੂੰ ਪ੍ਰੋਪਰ ਤਰੀਕੇ ਨਾਲ ਅਟੈਂਡ ਕੀਤਾ ਤੇ ਮੈਂ ਤੁਹਾਡੇ ਲਈ ਦੁਆ ਵੀ ਕਰਦਾ ਕਿ ਜਿੰਨਾਂ ਜਿੰਨਾਂ ਪ੍ਰੋਗਰਾਮਾਂ ਤੁਸੀਂ ਐਂਕਰਿੰਗ ਕਰ ਰਹੇ ਹੋ ਉਹ ਪ੍ਰੋਗਰਾਮ ਹੋਰ ਬੁਲੰਦੀ ਤੇ ਜਾਣ ਤੁਹਾਡੇ ਸਾਹਮਣੇ ਇੱਕ ਪੂਰਾ ਫੀਲਡ ਹੈ ਇਸ ਵੇਲੇ ਪ੍ਰਾਪਤ ਕਰਨ ਨੂੰ ਬਹੁਤ ਕੁਝ ਹੈ ਤੇ ਤੁਸੀਂ ਉਸ ਫੀਲਡ ਦੇ ਵਿੱਚ ਵੱਡੀਆਂ ਵੱਡੀਆਂ ਪ੍ਰਾਪਤੀਆਂ ਕਰੋ ਤੇ ਪਿੱਛੇ ਪਿੱਛੇ ਸਾਡੇ ਆਹ ਐਂਕਰ ਵੀ ਆਉਣ ਇਸੇ ਤਰ੍ਹਾਂ ਹੀ ਇਹ ਵੀ ਹੋਰ ਪ੍ਰੋਗਰਾਮ ਹੋਸਟ ਕਰਨ ਇਹ ਪ੍ਰੋਗਰਾਮ ਤਾਂ ਕਰ ਹੀ ਰਹੇ ਨੇ ਪਰ ਇਸ ਤੋਂ ਬਾਹਰ ਜਿਹੜੀ ਬਾਕੀ ਦੁਨੀਆਂ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਨੇ ਉਹਨਾਂ ਦੀ ਵੀ ਐਂਕਰਿੰਗ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਅਸੀਂ ਕੁਝ ਹੋਰ ਪ੍ਰੋਗਰਾਮ ਵੀ ਇੰਟਰੋਡਿਊਸ ਕਰ ਰਹੇ ਹਾਂ ਇਹੋ ਜਿਹੇ ਜਿੱਥੇ ਸਾਡੀ ਇਹ ਐਡਮਿਨ ਟੀਮ ਨੂੰ ਅਸੀਂ ਵੱਖ ਵੱਖ ਮੌਕੇ ਦੇਵਾਂਗੇ ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਧੰਨਵਾਦ ਇਸੇ ਤਰ੍ਹਾਂ ਦੇ ਵਿੱਚ ਕੰਮ ਕਰ ਇੱਕ ਗੱਲ ਮੈਂ ਤੁਹਾਡੇ ਬਾਰੇ ਵੀ ਕਹਿਣੀ ਹੈ ਬਸ ਬਾਅਦ ਚ ਪ੍ਰੋਗਰਾਮ ਬੰਦ ਕਰਦੇ ਆਪਾਂ ਕਰੋ ਜੀ ਕੋਈ ਵੀ ਆਉਂਦਾ ਹੈ ਨਾ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਤੁਸੀਂ ਹਰ ਇੱਕ ਨਾਲ ਜੁੜੇ ਹੁੰਦੇ ਆ ਹਰ ਇੱਕ ਨੂੰ ਮਤਲਬ ਅੱਗੇ ਲਿਆਉਣ ਲਈ ਨੀਤੂ ਮੈਮ ਨੇ ਵੀ ਜਿਵੇਂ ਕਿਹਾ ਕਿ ਮੇਰੀ ਆਈਡੀ ਬਣਾਉਣ ਨੂੰ ਦੀਪ ਸਰ ਨੇ ਮੈਨੂੰ ਆਖਿਆ ਉਹੀ ਨਾ ਉਹੀ ਤੇ ਗੱਲ ਹੈ ਕਿ ਮਤਲਬ ਤੁਸੀਂ ਵੇਖੋ ਕਿਵੇਂ ਕਿੰਨੇ ਕਿਹਦੇ ਨਾਲ ਜੁੜੇ ਹੋਏ ਤੇ ਉਹੀ ਲੋਕ ਜਦੋਂ ਅੱਗੇ ਆਣ ਦੋ ਸ਼ਬਦ ਹੀ ਅੱਗੇ ਲੈ ਆਉਂਦੇ ਆ ਨਾ ਕਈ ਵਾਰ ਮਤਲਬ ਤੁਸੀਂ ਜੁੜੇ ਨੇ ਮੈਂ ਤਕਰੀਬਨ ਵੇਖਿਆ ਵਾ ਹਰੇਕ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਕੋਈ ਆਣ ਕੇ ਇਹੋ ਕਹਿੰਦਾ ਸਰ ਨੇ ਕਿਹਾ ਸੀ ਸਾਨੂੰ ਆ ਕਿਹਾ ਸੀ ਤੁਹਾਡੇ ਦੋ ਮੋਟੀਵੇਸ਼ਨ ਵਾਲੇ ਸ਼ਬਦਾਂ ਨੇ ਮੈਨੂੰ ਫੇਸਬੁੱਕ ਤੇ ਮਤਲਬ ਕਰੀਬ ਲੈ ਆਂਦਾ ਹੈ ਨਾ ਅੱਛੀਆਂ ਪੋਜ਼ਿਟਿਵ ਚੀਜ਼ਾਂ ਦੇ ਕਰੀਬ ਲੈ ਆਂਦਾ ਮੈਂ ਸਰ ਬਹੁਤ ਧੰਨਵਾਦੀ ਹਾਂ ਜੀ ਕਿ ਤੁਸੀਂ ਮੈਨੂੰ ਇੱਥੇ ਇਨਵਾਈਟ ਕੀਤਾ ਔਰ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ ਦੂਸਰੀ ਥੈਂਕਫੁਲ ਮੈਂ ਮੇਰੇ ਹਸਬੈਂਡ ਸੁਨੀਲ ਕੁਮਾਰ ਅਰੋੜਾ ਜੀ ਦਾ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਮਰਦ ਪ੍ਰਧਾਨ ਸਮਾਜ ਹੈ ਔਰ ਲੇਡੀਜ਼ ਅਗਰ ਅੱਗੇ ਆ ਤੇ ਇਨਫੀਰੀਅਰ ਫੀਲ ਕਰਦੇ ਲੇਕਿਨ ਸਰ ਮੈਂ ਇੱਥੇ ਜ਼ਰੂਰ ਦੱਸਣਾ ਚਾਹਾਂਗੀ ਇਹਨਾਂ ਦੀ ਮੈਨੂੰ ਮਤਲਬ ਹੱਥ ਜੋੜ ਕੇ ਮੈਂ ਕਿਹੜੀ ਵਾਹਿਗੁਰੂ ਅੱਗੇ ਮੈਨੂੰ ਬਹੁਤ ਜ਼ਿਆਦਾ ਮਾਣ ਕਰਦੀ ਹੈ ਕਿ ਮੈਨੂੰ ਇੰਨਾ ਅੱਛਾ ਜਿਹੜਾ ਹੈਗਾ ਸਾਥ ਮਿਲਿਆ ਕਿਉਂਕਿ ਮੇਰਾ ਫੋਨ ਚਾਰਜ ਹੈ ਜਾਂ ਨਹੀਂ ਮੇਰੇ ਪ੍ਰੋਗਰਾਮ ਟਾਈਪ ਸਟੈਂਡ ਕਿੱਥੇ ਲਗਾਉਣਾ ਹੈ ਕਿੰਨਾ ਕੁ ਫਰਕ ਹੋਣਾ ਚਾਹੀਦਾ ਇਹ ਨਾ ਹੋਵੇ ਪਿੱਛੇ ਬੈਕਗਰਾਉਂਡ ਨਾ ਸਹੀ ਹੈ ਮਤਲਬ ਨਿੱਕੀ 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 ਚੀਜ਼ ਦਾ ਧਿਆਨ ਰੱਖਦੇ ਹੈ ਅਗਰ ਕਈ ਵਾਰ ਮੈਂ ਫੈਡ ਅਪ ਹੋ ਜਾਂਦੀ ਮੇਰੇ ਕੋਲ ਸਾਰੀ ਚੀਜ਼ਾਂ ਇਕੱਠੀਆਂ ਮੈਨੇਜ ਨਹੀਂ ਹੁੰਦੀਆਂ ਘਰ ਸਕੂਲ ਤਾਂ ਉਦੋਂ ਮੈਂ ਕਹਿ ਦਿੰਦੀ ਹਾਂ ਕਿ ਮੇਰਾ ਦਿਲ ਕਰਦਾ ਹੈ ਨਹੀਂ ਮੈਨੂੰ ਕਹਿੰਦੇ ਨਹੀਂ ਨਹੀਂ ਕਿਸ ਵਾਸਤੇ ਜਦੋਂ ਆਪਣੀ ਜੀ ਕੁਆਲਿਟੀ ਹੈ ਤਾਂ ਅੱਗੇ ਆਉਣਾ ਹੈ ਕਿਉਂ ਨਹੀਂ ਆਉਣਾ ਤਾਂ ਸਰ ਇੱਕ ਲੇਡੀਜ਼ ਹੋਣ ਦੇ ਨਾਤੇ ਮੁਸ਼ਕਿਲਾਂ ਵੀ ਆਈਆਂ ਕਈ ਵਾਰ ਆਪਣਾ ਸਮਾਜ ਦੇ ਵਿੱਚ ਕੁਝ ਅਜਿਹੇ ਤੱਤ ਮਿਲ ਜਾਂਦੇ ਆ ਜਿਹੜੇ ਆਪਾਂ ਨੂੰ ਖਰਾਬ ਕਰ ਜਾਂਦੇ ਆ ਲੇਕਿਨ ਮੇਰੇ ਸਭ ਤੋਂ ਕਰੀਬੀ ਦੋਸਤ ਅਗਰ ਮੈਂ ਕਹਿ ਸਕਦੀ ਹਾਂ ਤਾਂ ਮੇਰੇ ਹਸਬੈਂਡ ਨੇ ਆ ਕੇ ਸਾਰੀ ਗੱਲ ਕਰਦੇ ਨੇ ਕਿ ਜੀ ਅੱਜ ਮੇਰੇ ਨਾਲ ਇਹ ਵਾਲੀ ਘਟਨਾ ਹੋਈ ਤਾਂ ਕੋਈ ਨੀ ਮੈਂ ਤੇਰੇ ਨਾਲ ਆ ਕਿੱਥੇ ਮੁਸ਼ਕਿਲ ਆਉਂਦੀ ਮੈਂ ਤੇਰੇ ਨਾਲ ਆ ਸਰ ਜਦੋਂ ਸਾਨੂੰ ਪਿੱਛੋਂ ਸਪੋਰਟ ਮਿਲਦੀ ਬੈਕ ਸਪੋਰਟ ਇੰਨੀ ਕੁ ਸਟਰੋਂਗ ਹੈ ਮੇਰੀ ਕਿ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਮੈਂ ਬੋਲਦੀ ਹਾਂ ਮੈਂ ਆਪਣੀ ਫੋਟੋ ਵੀ ਪਾ ਸਕਦੀ ਹਾਂ ਹਾਂ ਮੇਰਾ ਡਰ ਹੈ ਕਿ ਮੈਂ ਉਹਨੂੰ ਡਿਲੀਟ ਕੀਤਾ ਮੈਂ ਡਿਲੀਟ ਕਰ
सच्चाई है कि मर्द ही साड़ी पावर बनती है भी सच्चाई है औरत औरत दी पावर घट ही बनती हर बंदा हर बंदे दे टैलेंट दी कदर करे अगे वधन दा इही दस्तूर है बेसिकली चलो शुक्रिया जी बहुत बहुत फिर आपां गल्लां करांगे मैडम नीतू अगले एपीसोड ठीक है जी थैंक यू।